शमादान। रेडियो पंजाब टुडे सुनने वाले तमाम श्रोतों मेरे वालों यानी कि स्वरण सिंह दानेवालिया वालों प्यार भरी सत श्री अकाल खुशामदीद। अज दिन है जी बुधवार, तरीक है 21 सितंबर, तो समा शाम के 6:31 का। इस वक्त तुसी रेडियो पंजाब टुडे के बठिंडा स्टूडियो तो साढ़े नाल शमादान प्रोग्राम के जरिए जुड़े हुए प्रोग्राम सोमवार तो लैके शुक्रवार शाम को 6:30 से लाइव प्रसारित किया जाता है। इस प्रोग्राम नूं तुसीं यूट्यूब चैनल अते फेसबुक पेज के उत्ते भी सुनदे हो, ते जिहड़े वीर सानूं इत्थे सुणदे ने उन्हां नूं मेरी गुजारिश भी इस प्रोग्राम के उत्ते अपने कमेंट कीमती कमेंट जरूर दिया करो। तुहाडे सवालत ने वह भी दिया करो, असीं कोशिश करांगे तुहाडे हर सवाल का जवाब देण दे लई। इस तों इलावा तुसीं प्रोग्राम दे विच हिस्सा लैण दे लई 9164-10-666 ते 9194-10-666 दे उत्ते भी कॉल कर सकदे हो। रेडियो पंजाब टुडे वल्लों इनफो एंटरटेनमेंट प्रोग्राम गल्लां गूड़ियां सवेरे कोमिता मिन्हास वल्लों मंडे टू सैचरडे 6:30 AM इंडिया के हिसाब नाल पेश किया जाता है। ऐप के उत्ते तुसीं सुन सकते हो, ऐप के उत्ते रिकॉर्डेड प्रोग्राम भी हुंदा है। इस प्रोग्राम नूं असीं फेसबुक पेज अते यूट्यूब चैनल के उत्ते कॉपीराइट कुछ गाने हुंदे ने उहदे करके नहीं चला सकते। सो अज दा इह प्रोग्राम तुहाडे तक पहुँचाया जी पिंड भैणी बड़िंगा जिला लुधियाणा के साडे लिसनर्स वल्लों, जगजीत सिंह लंडन वल्लों, सुखविंदर सिंह संधू वल्लों न्यूयॉर्क तो, भाई बलबीर सिंह उस्मानपुर, साडे दोस्तों वालों सिएटल तो, अमरजीत सिंह कलमाजू वर्जीनिया तो, बलराज सिंह पड्डा वर्जीनिया तो, वाशिंगटन फ्रेट सर्विस जिहड़ी लोकल एरिया जॉब के लिए ऑनर ऑपरेटर ते ड्राइवर हायर कर रही है जी, डिस्पैच पंजाबी ते इंग्लिश करते हैं गुरविंदर सिंह धालीवाल होरां दे नाल 2063544060 जां जगदेव संधू होरां नाल 2532666924 ते कॉल कर सकते हो। अपने स्टोर की इनकम वधाउणी है फूड के जरिए, $10,000 तक तुसीं इनकम वधा सकते हो, तो जगरूप बाठ होरां दे नाल 2063806262 दे उत्ते कॉल कर सकते हो। हर तरह के अकाउंट्स अते टैक्सिस दीआं सेवावां दे लई एक्यूरेट अकाउंट्स एंड टैक्सिस एक तसलीबख्श अदारा, महिंदर सोल अते लोकपाल सोल होर 2535208886 के उत्ते कॉल कर सकते। इन्हां दी लोकेशन 104 Avenue कैंट वाशिंगटन दे विच है जी। तो तुहाडे घरे मेहमान आ गए ने जां तुहाडा मन कीता कि बाहर खाना खाना है ते जां फिर कैटरिंग करवाउणी है, तां मक्खन नागरा दा नाम याद रखो। इन्हां दा स्पाइस प्लस इंडियन रेस्टोरेंट 2306091104 Avenue कैंट ते खुल गया जी। दूजा डाउनटाउन 1520 Broadway सैटल है जी, इत्थों फूड पिक कर सकते हो। 2063531699 के उत्ते कॉल करके रेडियो पंजाब टुडे का हवाला जरूर दे दौ। दूजा नंबर है जी 253-246-7296 के उत्ते कॉल कर सकते हो। मालवा ट्रक लाइन एंड ट्रेलर रिपेयर 10224 रेजिडेंसी रोड मनासस हाईवे 66 exit 43 ते ने, ये स्पैशलाइज ने जी हर मेक दे रीफर दी रिपेयर दे लई, भावें सारा उन्हां दा कंप्रैसर ते इंजन रीबिल्ट करना जां गैस रीफिल करवाउणी है जां फिर सैमी दा 3 axle अलाइनमेंट तो लैके इंजन रीबिल्ट ट्रांसमिशन तक काम करवाउणा, DOT सेफ्टी डैफ क्लीनिंग दे माहर ने। 8043728800 दे उत्ते कॉल करके रेडियो पंजाब टुडे दा हवाला जरूर देना। पंजाब ट्रक एंड ट्रेलर रिपेयर इन्हां दा इक्को निशाना ग्रंटिड ग्रेट एंड क्विक सर्विस 1315 वैसटन हाना एवीन्यू इंडियनैपलिस दे विच ने जी। परमजा जस्सी नूं कॉल कर सकते हो 317-979-7205 जां 6614045818 दे उत्ते कॉल करके रेडियो पंजाब टुडे दा हवाला दे दो। इन्हां कोल रियूज ते ब्रांड न्यू टायर्स भी ने, यह DOT सेफ्टी कराउंदे ने, आयल चेंज डैफ क्लीनिंग करदे ने, ते टो ट्रक दा भी इन्हां कोल इंतजाम है। सरदार जसवीर सिंह पट्टी होरी मेरे नाल जुड़ गए ने। पट्टी साहब सत श्री अकाल। सत श्री अकाल। पट्टी साहब अज एक वीडियो बड़ी वायरल हो रही है, धू के पुलिस वाला PRTC दे ड्राइवर नूं कुट्टी जांदा है, लोग तमाशबीन बने ने, किवें कीता है, की लगदा है कि कल नूं पंजाब भर दे विच PRTC कामे बसां जिहड़ियां उह सड़क तों थल्ले कर सकदे ने, क्यों होया, की मामला है सारा? मामला इह है जी, अमृतसर तों बस चली ते तरन तर लंघ के जदों नशहरा पनवल तों खलो नशहरा पनवल की खड़ी हुई तो उत्थे एक हौलदार अच्छा कट्टा जो बस च बैठता PRTC दे, जो PRTC बस बैठता तो जो कंडक्टर वाचर मंगता जी, पहला तो वह वाचर दे तो आना नहीं, कहते कहते मुड़के एक जल ही वाचर दे दो, कहते जल ही असली वाचर नहीं है, मैनू असली वाचर दे दो।
ਇਹ ਪਹਿਲਾਂ ਤਾਂ ਇਹਨਾਂ ਨੇ ਫ੍ਰੀ ਕਰਤੇ ਸੀ ਨਾ ਪੁਲਿਸ ਵਾਲੇ ਬੱਸਾਂ ਚ ਕਿ ਹੁਣ ਵਾਚਰ ਲੱਗੂਗਾ ਨਹੀਂ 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 ਕਿਤੇ ਫ੍ਰੀ ਆ ਹਾਂ ਕਿਤੇ ਫ੍ਰੀ ਨੂੰ ਵਾਚਰ ਦੀ ਕਾਪੀ ਦਿੱਤੀ ਤੁਸੀਂ ਇਹ ਕੱਟ ਕੇ ਦੇ ਦੇਣੀ ਹੈ ਹਾਂ ਕੱਟ ਕੇ ਦੇ ਦੇਣੀ ਆ ਵੀ ਇੱਕ ਦਰ ਕਾਰਡ ਰੂਗਾ ਕਿੱਥੇ ਤੁਰੇ ਫਿਰਦੇ ਹੋ ਬਿਲਕੁਲ ਬਿਲਕੁਲ ਦੀ ਕਿੱਥੋਂ ਤੇ ਕਿੱਥੇ ਗਏ ਇਹ ਕੀ ਕੀਤਾ ਕਿ ਨਹੀਂ ਕਿੰਨੇ ਗਏ ਨੇ ਕਿੰਨੀ ਸੇਵਾ ਕੀਤੀ ਨੇ ਕਿੰਨੇ ਅਸੀਂ ਕੀਤੇ ਜੀ ਉਹ ਵਾਚਰ ਹਰ ਕਿਸੇ ਦੇਣਾ ਪੈਂਦਾ ਵਾ ਜੀ ਆ ਸਾਡੀਆਂ ਬੀਬੀਆਂ ਜਿਹੜੀ ਪੁਲਿਸਾਂ ਜਾਂਦੀਆਂ ਉਹਨਾਂ ਦੀ ਬੈਗ ਪਰਸ ਚ ਵਾਚਰ ਪਿਆ ਹੁੰਦਾ ਕਾਪੀ ਕੰਪਿਊਟਰੀ ਕਾਪੀ ਹੁੰਦੀ ਛੋਟੀ ਜੀ ਪਿਆ ਹੁੰਦਾ ਉਹਦੇ ਵਿੱਚ ਜੀ ਉਹਦੀ ਕੋਈ ਮਤਲਬ ਤੁਹਾਨੂੰ ਬਿੱਲ ਨਹੀਂ ਕੋਈ ਹੁੰਦਾ ਉਹਦਾ ਕੋਈ ਬਿੱਲ ਨਹੀਂ ਹੁੰਦਾ ਜਦੋਂ ਮਾਫੀ ਹੈ ਤੁਹਾਡੀ ਬਸ ਇੰਨਾ ਹੀ ਹੈ ਵੀ ਸਰਕਾਰ ਨੂੰ ਪਤਾ ਲੱਗੇ ਵੀ ਸਾਡੇ ਮੁਲਾਜ਼ਮ ਕਿੱਥੇ ਤੁਰੇ ਫਿਰਦੇ ਆ ਬਿਲਕੁਲ ਬਿਲਕੁਲ ਉਹ ਨਹੀਂ ਤੁਸੀਂ ਛੁੱਟੀ ਦੇ ਦਿਓ ਭਾਵੇਂ ਉੱਥੇ ਭਾਵੇਂ ਜਿੱਥੇ ਗਏ ਜੀ ਕੋਈ ਪ੍ਰੋਬਲਮ ਨਹੀਂ ਹੈਗੀ ਹੁਣ ਉਹਨੇ ਵਾਚਰ ਮੰਗਿਆ ਤੇ ਵਾਚਰ ਨੇ ਜਾਲੀ ਦਾ ਦੇਤਾ ਤੇ ਉਹਨੇ ਕਿਹਾ ਭਾਈ ਇਹ ਵਾਚਰ ਜਾਲੀ ਹੈ ਮੈਨੂੰ ਅਸਲੀ ਵਾਚਰ ਜਾਂ ਪੁਲਿਸ ਦਾ ਵਾਚਰ ਹੈਗਾ ਜੀ ਇਸ ਗੱਲ ਤੋਂ ਦੋਵਾਂ ਦਾ ਤਤਕਾਰ ਹੋ ਗਿਆ ਤੇ ਉਹਨੇ ਬੱਸ ਤੋਂ ਥੱਲੇ ਲਾ ਕੇ ਉਹਦੀ ਚੰਗੀ ਧੂਕ ਸੁੱਟ ਕੀਤੀ ਤੇ ਚਪੇੜਾ ਮਾਰਦਾ ਵੀਡੀਓ ਆਇਆ ਤੁਸੀਂ ਦੇਖ ਲਈ ਦੇਖ ਲਈ ਬਿਲਕੁਲ ਕੰਡਕਟਰ ਦੀ ਮੈਂ ਸੌਰੀ ਡਰਾਈਵਰ ਕਹਿ ਗਿਆ ਸੀ ਤੇ ਇੱਕ ਬੀਬੀ ਤੋਂ ਉੱਥੇ ਇਹ ਕਰੀ ਤਾਂ ਸਿਰ ਵੀ ਪਾੜ ਦਿੱਤਾ ਸਿਰ ਪਾਟਾ ਕਿ ਪਾਟਾ ਦੇ ਬਾਰੇ ਕੋਈ ਜਾਣਕਾਰੀ ਨਹੀਂ ਮਤਲਬ ਪੁਲਿਸ ਭਾਵੇਂ ਜਿੰਨਾ ਮਰਜ਼ੀ ਸੁਧਾਰ ਕਰ ਲਓ ਇਹ ਨਹੀਂ ਸੁਧਰ ਸਕਦਾ ਇਹ ਨਹੀਂ ਹਟਦੇ ਮੁਫਤ ਦੀਆਂ ਚਾਹ ਪੀਣੀ ਆਂਡੇ ਖਾਣੇ ਮੀਟ ਖਾਣਾ ਤੁਹਾਨੂੰ ਪਤਾ ਆਂਡੇ ਵਾਲਾ ਵੀ ਆ ਗਿਆ ਸੀ ਜੇਬ ਚ ਪਾਈ ਤੁਰਿਆ ਜਾਂਦਾ ਸੀ ਬਿਲਕੁਲ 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 ਉਹ ਜਿਹੜਾ ਹੌਲਦਾਰ ਆ ਉਹਦੀ ਕੁੱਟਮਾਰ ਤੋਂ ਲੈ ਕੇ ਬੱਸ ਨੂੰ ਦੇਖਦੀ ਉੱਥੇ ਸਵਾਰੀਆਂ ਨੇ ਅਸੀਂ ਕਿੱਥੇ ਜਾਈਏ ਉਹਨਾਂ ਫਿਰ ਇਮੀਡੀਏਟਲੀ ਆਪਣੇ ਪ੍ਰਧਾਨ ਨਾਲ ਯੂਨੀਅਨ ਦੇ ਪ੍ਰਧਾਨ ਨਾਲ ਰਾਬਤਾ ਕੰਮ ਕੀਤਾ ਤੇ ਉਸੇ ਵੇਲੇ ਯੂਨੀਅਨ ਦੇ ਲੀਡਰ ਜਿਹੜੇ ਸੀ ਉਹਨਾਂ ਜਾ ਕੇ ਮੰਤਰੀ ਨੂੰ ਮਿਲੇ ਮੰਤਰੀ ਸਾਹਿਬ ਇਮੀਡੀਏਟਲੀ ਕਾਰਵਾਈ ਕਰੋ ਨਹੀਂ ਤੇ ਕੱਲ੍ਹ ਨੂੰ ਬੱਸ ਨਹੀਂ ਫਿਰ ਕਿਤੇ ਕੋਈ ਚੱਲੂ ਅੱਛਾ ਜੀ ਹੁਣ ਉਹਨਾਂ ਦੀ ਗੱਲਬਾਤ ਅਜੇ ਤੱਕ ਜੋ ਚੱਲ ਰਹੀ ਹੈ ਕਿ ਗੱਲ ਇਹ ਨਹੀਂ ਪਤਾ ਲੱਗਾ ਉਹਦੇ ਲੇਕਿਨ ਯੂਨੀਅਨ ਨੇ ਸਖ਼ਤ ਐਕਸ਼ਨ ਲਿਆ ਕਿ ਜੇ ਸਾਡੇ ਕੰਡਕਟਰ ਨੂੰ ਇਨਸਾਫ਼ ਨਾ ਮਿਲਿਆ ਤੇ ਅਸੀਂ ਰੋਡ ਤੇ ਆਵਾਂਗੇ ਜੇ ਰੋਡ ਹੈ ਤੇ ਤੁਹਾਡਾ ਵੀ ਨੁਕਸਾਨ ਹੋਊ ਸਾਡਾ ਵੀ ਨੁਕਸਾਨ ਹੋਊ ਜੀ ਤੇ ਦੂਜੇ ਪਾਸੇ ਜਿਸ ਤਰ੍ਹਾਂ ਇਹਨਾਂ ਅਧਿਆਪਕਾਂ ਨੂੰ ਕੁੱਟਿਆ ਛਲੀਆਂ ਨੂੰ ਕਿਉਂ ਤੁਹਾਡੇ ਸਾਹਮਣੇ ਆਹ ਵੀ ਪਤਾ ਹੈ ਕਹਿੰਦੇ ਅਸੀਂ ਤਾਂ ਕਿਸੇ ਧੀ ਪੁੱਤ ਨੂੰ ਹੱਥ ਨਹੀਂ ਲਾਉਂਦੇ ਤੇ ਮੈਨੂੰ ਤਾਂ ਲੱਗਦਾ ਇਹਨਾਂ ਨੇ ਹਜ਼ਾਰ ਹਜ਼ਾਰ ਸ਼ਗਨ ਨਹੀਂ ਦਿੱਤਾ ਬਿਲਕੁਲ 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 ਜਿਸ ਤਰੀਕੇ ਨਾਲ ਉੱਥੇ ਕੁੜੀਆਂ ਨੂੰ ਕੁੱਟਿਆ ਗਿਆ ਉਹਨਾਂ ਦੀਆਂ ਚੁੰਨੀਆਂ ਪੁੱਟੀਆਂ ਗਈਆਂ ਜਿਹੜੇ ਮੁੰਡੇ ਮਰਦ ਸੀ ਉਹ ਠਾ ਠਾ ਡੰਗ ਮਾਰਦੇ ਵੇਖੇ ਗਏ ਤੇ ਆਰਡਰ ਦੇਣ ਵਾਲੀ ਵੀ ਇੱਕ ਮਹਿਲਾ ਸੀ ਮਹਿਲਾ ਤਹਿਸੀਲ ਨੇ ਆਰਡਰ ਦਿੱਤਾ ਚਿੱਤਰਪੇਟ ਪ੍ਰਬੰਧਾਂ ਦੀ ਅੱਛਾ ਜੀ ਇਸੇ ਕਰਕੇ ਇਹ ਕੰਡਕਟਰ ਦੀ ਕੁੱਟਮਾਰ ਕਾਫੀ ਹੋਈ ਆ ਤੇ ਲੋਕ ਉੱਥੇ ਗਵਾਹੀ ਦੇਣ ਵਾਸਤੇ ਤਿਆਰ ਹੈ ਕਿ ਲੋੜ ਪਵੇ ਤੁਸੀਂ ਗਵਾਹੀ ਦੇਣ ਨੂੰ ਤਿਆਰ ਬੈਠੇ ਹੋ ਵੀਡੀਓ ਬਣੀ ਉੱਥੇ ਬਕਾਇਆ ਤੌਰ ਤੇ ਲੋਕਾਂ ਦੀ ਸਾਡਾ ਫਲਾਣਾ ਐਡਰੈਸ ਆ ਫਲਾਣਾ ਨਾਮ ਅਸੀਂ ਗੱਡੀ ਚ ਬੈਠੇ ਬਿਲਕੁਲ ਜਾਸਤੀ ਕੀਤੀ ਪੁਲਿਸ ਵਾਲੇ ਨੇ ਉਹ ਮੁੜ ਕੇ ਕੁੱਟ ਕੱਟ ਕੇ ਜਿਹੜਾ ਲੋਕਾਂ ਦੇ ਰੌਲਾ ਪਾਇਆ ਉਹ ਚਲਾ ਗਿਆ ਉਹਦੀ ਗ੍ਰਿਫਤਾਰੀ ਹੁੰਦੀ ਆ ਜਾਂ ਉਹਦੇ ਖਿਲਾਫ਼ ਵੱਧ ਤੋਂ ਵੱਧ ਕੀ ਕਰਨਗੇ ਸਸਪੈਂਡ ਕਰ ਦੇਣਗੇ ਹਫ਼ਤੇ ਬਾਅਦ 10 ਦਿਨ ਫਿਰ ਬਾਅਦ ਕਰ ਦੇਣਗੇ ਉਹ ਤਾਂ ਹੋ ਹੀ ਜਾਣਾ ਇਹ ਤੇ ਇਹਨਾਂ ਦੀ ਮਾਨਸਿਕਤਾ ਵਾ ਅੱਜ ਤੇ ਚਲੋ ਥੋੜਾ ਜਿਹਾ ਹੁਣ ਮਾੜਾ ਮੋਟਾ ਲੁਕੀ ਵੇਰ ਹੋ ਗਿਆ ਤੇ ਵੀਡੀਓ ਬਣ ਲੱਗ ਪਈ ਹੈ ਥੋੜਾ ਬਚਾਅ ਵਾ ਨਹੀਂ ਤੇ ਸ਼ਰੇਆਮ ਤੁਰੇ ਜਾਂਦੇ ਚਿਕੜਾ ਮਾਰਦੇ ਨੀ ਸੜਕ ਤੁਰੇ ਕੋਈ ਪੁੱਛਣ ਵਾਲਾ ਨੀ ਸੀ ਹੈਗਾ ਜਿੱਦਾਂ ਲੁਧਿਆਣੇ ਚ ਪੱਤਰਕਾਰ ਭਜਾਇਆ ਤੁਸੀਂ ਵੀ ਵੇਖੀ ਕਿ ਨੀ ਵੇਖੀ ਭਾਵੇਂ ਉਹ ਅਸਲੀ ਸੀ ਜਾਂ ਨਕਲੀ ਸੀ ਜਿੱਦਾਂ ਉਹ ਭਜਾਏ ਜਿੱਦਾਂ ਉਹਨੂੰ ਕੁੱਟਿਆ ਗਿਆ ਜਿੱਦਾਂ ਉਹਨੇ ਮਗਰ ਜਿਹੜੇ ਸੀ ਇਹਨਾਂ ਦੇ ਪ੍ਰਾਈਵੇਟ ਗੁੰਡੇ ਮਗਰ ਪਏ ਉਹਨਾਂ ਦੇ ਵਟ ਅਨਾਊਂਸਮੈਂਟ ਸਰਕਾਰ ਕਿੱਥੇ ਹੈਗੀ ਉਹ ਸਰਕਾਰ ਆਪਣੀ ਹੋਣ ਦਾ ਪ੍ਰਗਟਾਵਾ ਤਾਂ ਕਰੇ ਨਾ ਘੱਟੋ ਘੱਟ ਕੈਪਟਨ ਅਮਰਿੰਦਰ ਸਿੰਘ ਇੱਕ ਦਬਕਾ ਮਾਰਦਾ ਸੀ ਫਿਰ ਸਿੱਧੇ ਦੇਖ ਕਰ ਲਿਆ ਬਿਲਕੁਲ ਹੁਣ ਤੇ ਪੁੱਛਣ ਲਈ ਕੋਈ ਨੀ ਕੀ ਬਣਦਾ ਕੀ ਨਹੀਂ ਬਣਦਾ ਤੇ ਕੱਲ ਨੂੰ ਵੇਖੋ ਕੀ ਬਣਦਾ ਜੀ ਜੇ ਕਿਤੇ ਇਹਨਾਂ ਉਹਦੇ ਹੌਲਦਾਰ ਦੇ ਖਿਲਾਫ਼ ਕੋਈ ਪ੍ਰੋਪਰ ਕਾਰਵਾਈ ਨਹੀਂ ਕੀਤੀ ਜਾਂ ਸਰਕਾਰ ਨੇ ਕੋਈ ਐਕਸ਼ਨ ਨਾ ਲਿਆ ਤੇ ਉਮੀਦ ਹੈ ਕਿ ਕੱਲ ਨੂੰ ਫਿਰ ਸੜਕਾਂ ਜਿਹੜੀਆਂ ਉਹ ਬੰਦ ਹੋਣਗੀਆਂ ਪੱਟੀ ਸਾਹਿਬ ਇਹਨਾਂ ਦੀ ਮਾਨਸਿਕਤਾ ਹੈ ਕਿ ਕੀ ਹੈ ਇਹ ਇਹ ਚੱਕਰ ਕੀ ਹੈ ਜਦੋਂ ਪਤਾ ਵੀ ਸਾਰਾ ਕੁਛ ਹੈਗਾ ਕਿ ਥਾਣੇਦਾਰੀ ਹੈ ਬਸ ਵੀ ਹਾਂ ਹਮ ਹੈ ਹਮ ਹੈ ਜਿਹੜੀ ਅੰਗਰੇਜ਼ ਸੀ ਨਾ ਸਾਡਾ ਐਕਟ ਉਹੀ ਹੈ ਅੰਗਰੇਜ਼ਾਂ ਵਾਲੇ ਅੰਗਰੇਜ਼ ਉਹਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਜਿਹੜੇ ਦਾਨੇ ਵਾਲੀਆ ਸਾਹਿਬ ਸੀ ਉਹਨਾਂ ਨੇ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਸੀ ਲੇਕਿਨ ਕੁਛ ਉਹਨੇ ਸੁਧਾਰ ਕੀਤੇ ਬਾਕੀ ਨਹੀਂ ਕਰ ਸਕੇ ਚਲੋ ਸਮਾਂ ਨਹੀਂ ਮਿਲਿਆ ਜੀ ਹੁਣ ਇਹਦੇ ਵਿੱਚ ਇਹ ਆ ਵੀ ਜਦੋਂ ਅੰਗਰੇਜ਼ ਸਨ ਉਹਨਾਂ ਨੂੰ ਇੱਕ ਸਿਪਾਹੀ ਨੂੰ 17 ਰੁਪਏ ਤਨਖਾਹ ਮਿਲਦੀ ਸੀ ਤਨਖਾਹ 17 ਰੁਪਏ ਕਾਹਦੀ ਵੀ ਤੂੰ ਜਿੰਨੇ ਵੱਧ ਤੋਂ ਵੱਧ ਬੰਦੇ ਕੁੱਟੇਗਾ ਤੈਨੂੰ ਉਹਦੀ ਵੱਧ ਤੇਰੀ ਤਨਖਾਹ ਵਧਾਈ ਜਾਊ ਉਦੋਂ ਦੇ ਉਹ ਮਾਨਸਿਕਤਾ ਜਿਹੜੀ ਅੰਗਰੇਜ਼ਾਂ ਵਾਲੀ ਬਣੀ ਆ ਅੱਜ ਇਹ 50-50-60 ਤਨਖਾਹ ਲੈਂਦੇ ਲੇਕਿਨ ਮਾਨਸਿਕਤਾ ਉਹੀ ਬਣੀ ਹੋਈ ਅੱਜ ਤੱਕ ਬਦਲੀ ਨਹੀਂ ਅਜੇ ਜਿਹੜੇ ਪਿਛਲੇ ਬੰਦੇ ਸੀ ਨਾ ਉਹ ਮਾੜਾ ਮੋਟਾ ਵੇਖ ਲੈਂਦੇ ਯਾਰ ਕਿੱਥੇ ਕਾਰਵਾਈ ਕਿੱਥੇ ਨਹੀਂ ਕਰਨੀ ਨਵੇਂ ਨਵੇਂ ਮੁੰਡੇ ਤੇ ਪਰਵਾਹ ਹੀ ਨਹੀਂ ਕਰਦੇ ਕਿਸੇ ਗੱਲ ਦੀ
ਔਰ ਇਹਨਾਂ ਚ ਪੜ੍ਹੇ ਲਿਖੇ ਬੜੇ ਜੀ, ਪੜ੍ਹੇ ਵੀ ਚੰਗੇ ਨੇ, ਐਮ ਏ ਆ, ਬੀ ਏ ਆ, ਕੋਈ ਪੀ ਐਚ ਡੀ ਤੱਕ ਅੱਗੇ ਮੁੱਲੇ ਭਰਤੀ ਹੋਏ ਨੇ। ਤੇ ਫਿਰ ਵੀ ਤੁਸੀਂ ਜੇ ਇੱਕੋ ਹੀ ਗੱਲ ਵੀ ਵਰਦੀ ਪਾ ਲਈ ਆ, ਸਾਡੀ ਵਰਦੀ ਪਾੜਤੀ ਜਦੋਂ ਜੀ ਜਦੋਂ ਅਸੀਂ ਗਏ ਸੀ ਨਾ, ਉਹ ਤੁਹਾਨੂੰ ਪਤਾ ਹੋਏਗਾ ਜੋ ਲਾਠੀਚਾਰਜ ਹੋਇਆ ਸੀ 2016 ਦੇ ਪੱਤਰਕਾਰਾਂ ਤੇ ਮਜੀਠੇ ਦੀ ਕੋਠੀ ਜਾਣ ਤੇ। ਹਾਂਜੀ ਹਾਂਜੀ, ਉਦੋਂ ਇੱਕ ਐਸ ਪੀ ਨੇ ਬਿਆਨ ਦੇ ਦਿੱਤਾ, ਕਹਿੰਦਾ ਜੀ ਵੇਖੋ ਸਾਡੇ ਮੁਲਾਜ਼ਮਾਂ ਦੀ ਵਰਦੀਆਂ ਪਾਟੀਆਂ, ਅਸੀਂ ਐਕਸ਼ਨ ਲਵਾਂਗੇ। ਮੈਂ ਕਿਹਾ ਬਿਆਨ ਪੜ੍ਹਿਆ, ਮੈਂ ਕਿਹਾ ਮੁੰਡਿਆਂ ਚੱਲੀਏ, ਮੈਂ 20 ਬੰਦੇ ਲੈ ਕੇ ਚਲੇ ਗਿਆ, ਮੈਂ ਕਿਹਾ ਜੀ ਕਰੋ ਐਕਸ਼ਨ, ਐਕਸ਼ਨ ਲਵੋ, ਆ ਗਏ ਅਸੀਂ, ਛੇਤੀ ਕਰੋ ਐਕਸ਼ਨ ਲਓ। ਮੈਂ ਕਿਹਾ ਮੁੜ ਕੇ ਮੂੰਹ ਨਾ ਚੁੱਕੇ ਜੀ, ਮੈਂ ਕਹੂੰ ਬੰਦੇ ਵਾਲੇ ਕੰਮ ਕਰੀ ਤੇ ਬੰਦਿਆਂ ਦੇ। ਮੈਂ ਕਿਹਾ ਪ੍ਰੈਸ ਦਾ ਤੇ ਪੁਲਿਸ ਦਾ ਆਪਦਾ ਬੜਾ ਨੇੜਲਾ ਸੰਬੰਧ ਹੁੰਦਾ ਜੀ, ਜਿਹਨੇ ਗਲਤੀ ਕੀਤੀ DSP ਉਹਦੇ ਤੁਸੀਂ ਪੁੱਛਦੇ ਨੀ, ਤੇ ਸਾਡੇ ਬਾਰੇ ਤੁਸੀਂ ਬਿਆਨ ਦਿੱਤਾ ਇਹਦੇ ਬਾਰੇ ਚ, ਉਹ ਸਾਡਾ ਪੱਤਰਕਾਰ ਲਾਉਣ ਵਾਲਾ ਐਕਸ਼ਨ ਆਈ, ਸਾਡੇ ਚ ਭਾਂਤ ਭਾਂਤ ਲੱਕੜੀ ਹੈਗੀ ਹੈ ਨਾ ਜੀ। ਜਦੋਂ ਉਹਨੂੰ ਪੁੱਛਿਆ ਫਿਰ ਉਹਨੂੰ ਘੇਰ ਲਿਆ, ਉਹ ਮੇਰੇ ਕੋਲ ਆਇਆ ਸੀ ਬਿਆਨ ਮੈਂ ਲਾ ਤਾ, ਤੇ ਮੁੰਡੇ ਉਹਨੂੰ ਕੁਛ ਛੱਤਰ ਫਿਰ ਲੱਗੇ। ਮੈਂ ਕਿਹਾ ਨਾ ਨਾ ਇਹਨੂੰ ਕਿਹੜਾ ਕੁਛ ਰਹਿਣ ਦੇ, ਇਹਨੇ ਪੁਲਿਸ ਦੀ ਚੌਂਕੀ ਕੰਨੀ ਕਰਨ ਦੇ ਆਪਾਂ ਨੂੰ ਕਿਉਂ ਕਹਿੰਦਾ। ਬਿਲਕੁਲ, ਇਸ ਕਰਕੇ ਇਹਨਾਂ ਦੀ ਮਾਨਸਿਕਤਾ ਏਦਾਂ ਦੀ ਬਣੀ ਹੈ। ਉਦੋਂ ਫਿਰ ਜਿਹੜੇ ਹੁੰਦੇ ਸੀ ਅਮਰ ਸਿੰਘ ਚਾਹਲ ਹੁੰਦੇ ਸੀ ਕਮਿਸ਼ਨਰ, ਜਦੋਂ ਸਮਝੌਤੇ ਦੀ ਗੱਲ ਚੱਲੀ, ਮੈਂ ਕਿਹਾ ਜੀ ਪਹਿਲਾਂ ਆਪਣੇ SP ਨੂੰ ਪੁੱਛੂ ਆਹ ਗੱਲ ਕਹਿੰਦਾ ਸੀ ਜੀ, ਕਹਿੰਦਾ ਹੁਣੇ ਗੱਲ ਕਰਦਾ। ਮੈਂ ਕਹਿੰਦਾ ਅਸੀਂ ਗੱਲ ਕਰ ਰਹੇ ਹਾਂ, ਅਸੀਂ ਗੱਲ ਕਰ ਰਹੇ ਹਾਂ, ਤੁਹਾਨੂੰ ਗੱਲ ਬੇਟਾ। ਇਸ ਕਰਕੇ ਮੇਰਾ ਕਹਿਣ ਤੋਂ ਤੁਹਾਨੂੰ ਇਹਨਾਂ ਦੀ ਮਾਨਸਿਕਤਾ ਜਿਹੜੀ ਅੰਗਰੇਜ਼ਾਂ ਵਾਲੀ ਬਣੀ ਆ, ਐਕਟ ਵੀ ਉਹੀ ਆ। ਉਹ ਅੰਗਰੇਜ਼ ਕਹਿੰਦੇ ਸੀ ਜਿਹੜੇ ਜਿੰਨਾ ਜਿਹੜਾ ਵੀ ਬੰਦਾ ਵੱਧ ਤੋਂ ਵੱਧ ਕੁੱਟੂਗਾ ਇਹਨਾਂ ਲੋਕਾਂ ਨੂੰ, ਅਸੀਂ ਉਹਦੀ ਉਹਦੀ ਸਿਫਤ ਕਰਾਂਗੇ, ਤਨਖਾਹਾਂ ਦੇਵਾਂਗੇ ਅਸੀਂ। ਹੁਣ ਤਨਖਾਹ ਤੇ ਵਧਣੀ ਨੀ, ਲੇਕਿਨ ਇਹ ਆ ਵੀ ਇਹਨਾਂ ਦੀ ਮਾਨਸਿਕਤਾ ਉਹੀ ਆ ਵੀ ਜਿਹੜਾ ਬੰਦਾ ਉਹਦਾ ਪਾਦੋ ਲੰਮਾ ਤੋੜਦੇ ਲੱਤਾਂ ਤੁਹਾਡੇ ਸਾਹਮਣੇ ਰੱਖੋ, ਕੱਲ੍ਹ ਇੱਕ ਬੰਦਾ ਠਾਣੇ ਫੜ ਕੇ ਲੈ ਗਏ ਤੇ ਉਹਨੂੰ ਜਾ ਕੇ ਕੁੱਟਮਾਰ ਕੀਤੀ, ਬਹੁਤ ਕੁੱਟਮਾਰ ਕੀਤੀ। ਆਪਣੇ ਪੱਤਰਕਾਰਾਂ ਦੇ ਪਰਚੇ ਦੇਈ ਜਾਂਦੇ ਜੀ, ਹੁਣ ਉਹ ਮੁੰਡੇ ਤੇ ਆਪਣੇ ਬਾਘਾ ਪੁਰਾਣੇ ਵਾਲੇ ਨੇ, ਜੇ ਕਹਿੰਦੇ ਵੀ ਰਿਸ਼ਵਤਖੋਰੀ ਸਾਹਮਣੇ ਕੱਢਤੀ ਤਾਂ ਦੇ ਦਿਓ ਪਰਚਾ। ਉਹ ਮੇਰੀ ਗੱਲ ਸੁਣੋ, ਪੱਤਰਕਾਰਾਂ ਨੂੰ ਚਾਹੀਦਾ ਇੱਕ ਮੁੱਠ ਹੋ ਜਾਣ, ਵੱਜਣਗੇ ਜੇ, ਨਹੀਂ ਤਾਂ ਰਗੜੇ ਜਾਓਗੇ, ਨਹੀਂ ਤਾਂ ਰਗੜੇ ਜਾਓਗੇ। ਬਲਦੇਵ ਸਿੰਘ ਜਨੂਆ ਬਾਰੇ ਮੈਨੂੰ ਨਹੀਂ ਪਤਾ ਉਹ ਸੱਚਾ ਕਿ ਝੂਠਾ ਸੀ, ਪਰ ਉਹ ਵੀ ਸਹੀ ਸੀ ਪੱਤਰਕਾਰ, ਪੱਤਰਕਾਰ ਸਹੀ ਸੀ। ਮੈਂ ਇਹ ਗੱਲ ਕਹੀ, ਮੈਂ ਕਿਹਾ ਭਾਈ ਤੁਸੀਂ ਕਮੇਟੀ ਬਣਾ ਲਓ, ਇਹਦੀ ਜਾਂਚ ਕਰ ਲਓ, ਜੇ ਬੰਦੇ ਨਾਲ ਜਾਂਚ ਵੀ ਤਾਂ ਸਰਕਾਰ ਨਾਲ ਟੱਕਰ ਲਵਾਂਗੇ, ਕੋਈ ਗੱਲ ਲਵਾਂਗੇ। ਜਿਹੜੇ ਬੰਦਿਆਂ ਨੂੰ ਕਿਹਾ ਉਹ ਭੱਜ ਗਏ, ਉਹ ਵੀ ਆਪਣੀ ਜਗ੍ਹਾ ਠੀਕ ਸੀ। ਕਹਿੰਦਾ ਘੱਟੋ ਘੱਟ ਯਾਰ ਦੇ ਪਰਿਵਾਰ ਵਾਲੇ ਜਾਓ, ਜੇ ਕੋਈ ਸਾਡੇ ਯਾਰ ਦੋਸਤ ਜਾਓ ਤੇ ਸਾਡੇ ਸਥਾਨਕ ਪੱਤਰਕਾਰ ਤਾਂ ਕਹਿਣ ਨਾ, ਜਿਵੇਂ ਹੁਣ ਬਾਘੇ ਪੁਰਾਣਾ ਨੇ ਅੱਜ ਉਹ ਕੱਢਿਆ ਆਪਣਾ ਉੱਥੇ ਮੁਜ਼ਾਹਰਾ ਕੀਤਾ, ਤੇ ਅਸੀਂ ਉਹਨਾਂ ਦੀ ਜਿਹੜੀ ਹਮਾਇਤ ਵੀ ਕੀਤੀ, ਫੁੱਲ ਸਪੋਰਟ, ਫੁੱਲ ਸਾਡੇ ਵੱਲੋਂ ਫੁੱਲ ਸਪੋਰਟ ਕਹਿ ਦੇ ਤੁਸੀਂ ਸਾਡੀ, ਜਿੱਥੇ ਬੰਦੇ ਜਦੋਂ ਕਹੋਗੇ ਅਸੀਂ ਮੁਜ਼ਾਹਰਾ ਤਾਂ ਕਰਦੇ ਹਾਂ ਤੇ ਘਰਾਓ ਕਰਾਂਗੇ, ਮੰਤਰੀ ਨੂੰ ਵੀ ਕਰ ਦੇਵਾਂਗੇ, ਕਿਉਂਕਿ ਇਹਨਾਂ ਨੇ ਬੰਦੇ ਦੇ ਪੁੱਤਾਂ ਦੀ ਬਣਨਾ ਵਾ। ਇੱਕ ਹਰਜੀਤ ਸਿੰਘ ਗਿੱਲ ਨੇ ਜੀ ਕੈਨੇਡਾ ਦੇ ਵਿੱਚ ਜੀ, ਕੁਲਦੀਪ ਸਿੰਘ ਜਿਹੜਾ ਵਾ ਧਾਰੀਵਾਲ ਦੇ ਬੜੇ ਮਿੱਤਰ ਨੇ ਜੀ, ਉਹਨਾਂ ਦਾ ਭਤੀਜਾ ਸਿੱਖ ਚੈਨਲ 'ਚ ਕੰਮ ਕਰਦਾ, ਆਮ ਤੌਰ 'ਤੇ ਮੇਰੇ ਕੋਲ ਕੋਈ ਇੰਟਰਵਿਊ ਲਾਉਣਾ ਆਉਂਦਾ ਰਹਿੰਦਾ ਲੈਣ ਵਾਸਤੇ। ਮੈਨੂੰ ਕਹਿੰਦਾ ਕੱਲ ਤਾਜ ਦਾ ਫੋਨ ਆਇਆ ਸੀ, ਕਹਿੰਦਾ 2-3 ਕੰਮ ਕਹੇ ਧਾਰੀਵਾਲ ਨੂੰ, ਉਹਨੇ ਕੰਮ ਕੀਤੇ ਨਹੀਂ, ਹੋਏ ਨਹੀਂ ਕੰਮ ਉਹਦੇ ਕੋਲ, ਤੇ ਮੈਂ ਉਹਨੂੰ ਆਪਣੇ ਤਜਰਬੇ ਦੀ ਗੱਲ ਦੱਸਦੀ ਵੀ ਇੰਨੀ ਕੋਈ ਕਾਤਨਾ ਮੰਤਰੀ ਦੀ ਹੈਗੀ ਹੈ। ਹੁਣ ਧਾਰੀਵਾਲ ਨੂੰ ਤੁਸੀਂ ਮੰਤਰੀ ਬਣਾਇਆ, ਧਾਰੀਵਾਲ ਦਾ ਸਾਰਾ ਪਰਿਵਾਰ ਜਿਹੜਾ ਵਾ ਅਮਰੀਕਾ ਦੇ ਵਿੱਚ, ਅਮਰੀਕਾ ਵਾਲਿਆਂ ਨੂੰ ਪਤਾ ਸਾਰਾ ਕੁਛ, ਸਾਰਾ ਪਤਾ ਉਹਨਾਂ ਨੂੰ, ਤੇ ਕੋਈ ਤੁਹਾਨੂੰ ਬੰਦੇ ਨੀ ਲੱਭਾ ਇੱਥੋਂ ਜਿਹੜਾ ਰਹਿਣ ਵਾਲਾ ਹੋਵੇ ਕਿੰਨੇ ਕੋਈ। ਇਸ ਕਰਕੇ ਪੱਤਰਕਾਰ ਨੂੰ ਇੱਕ ਮੁੱਠ ਕਰ ਦਿਓ, ਜੇ ਬਾਘੇ ਪੈਣ ਵਾਲੇ ਜੇ ਕਹਿਣ ਲੋੜ ਪਵੇ ਤਾਂ ਇੱਥੋਂ ਜਮੀ ਬੱਸ ਭਰ ਕੇ ਲਿਜਾ ਕੇ ਲਿਜਾ ਸਕਦੇ, ਤੇ ਇਹ ਤਾਂ ਸੀ ਇਹ। ਤੇ ਹੁਣ ਲਗਾਤਾਰ ਜਿਹੜੀ ਆਪਾਂ ਗੱਲ ਕਰੀਏ ਬਠਿੰਡੇ, ਤੁਹਾਨੂੰ ਪਤਾ ਵੀ 2 ਵਾਰਦਾਤਾਂ ਹੋਈਆਂ ਨੇ, ਇੱਕ ਰਾਮੇ ਮੰਡੀ ਹੋਈ, ਇੱਕ ਰਾਹ ਦੇ ਵਿੱਚ ਕੱਲ੍ਹ ਰਾਤ ਪਰਸੋਂ ਰਾਤ ਨੂੰ ਕੁਛ ਬੰਦੇ ਆਉਂਦੇ ਸੀ ਉਹਨਾਂ ਦੇ ਉੱਤੇ ਜਮ੍ਹਾਂ ਥਾਣੇ ਦੇ ਸਾਹਮਣੇ ਫਾਇਰਿੰਗ ਹੋਈ, ਤੇ ਹੁਣ ਕਹਿੰਦੇ ਲੁਧਿਆਣੇ ਵੱਲ ਨੂੰ ਮੂੰਹ ਹੋ ਗਿਆ ਜੀ। ਲੁਧਿਆਣੇ ਦੇ ਵਿੱਚ ਵਪਾਰੀ ਹੈ ਜੀ ਇੱਕ, ਹੁਣ ਉਹਦੀ ਗਲਤੀ ਹੈ ਜਾਂ ਨਹੀਂ ਗਲਤੀ ਇਹਦੇ ਬਾਰੇ ਤੇ ਕੋਈ ਜਾਣਕਾਰੀ ਨਹੀਂ। ਉਸ ਵਪਾਰੀ ਦੀ ਬਕਾਇਦਾ ਤੌਰ ਦੀ ਇੱਕ ਨਿਊਡ ਫਿਲਮ ਇਹਨਾਂ ਨੇ ਧਮਕੀ ਦੇ ਕੇ, ਤੇਰੀ ਨਿਊਡ ਫਿਲਮ ਸਾਡੇ ਕੋਲ ਹੈਗੀ ਆ ਜੀ, ਇੱਕ ਕੁੜੀ ਆ ਤੇ ਨਾਲ ਉਹਦੇ  3-4 ਮੁੰਡੇ ਨੇ। ਅੱਛਾ ਜੀ, ਇਹਨਾਂ ਨੇ ਉਹਨੂੰ ਇਹ ਧਮਕੀ ਦਿੱਤੀ ਵੀ ਜਾਂ ਤੇ 2 ਕਰੋੜ ਰੁਪਇਆ ਦੇ ਤੇ ਜਾਂ ਤੇਰੀ ਆ ਫਿਲਮ ਜਿਹੜੀ ਅਸੀਂ ਵਾਇਰਲ ਕਰ ਦੇਣੀ।
ਉਹ ਕਹਿੰਦਾ ਕਿਹੜੀ ਫਿਲਮ, ਕਿਸੇ ਕੁੜੀ ਨਾਲ ਫਿਲਮ ਕਿਵੇਂ ਬਣਾਈ ਤੁਹਾਨੂੰ ਪਤਾ ਅੱਜ ਕੰਪਿਊਟਰ ਤੇ ਕਿਹੜਾ ਕੰਮ ਨਹੀਂ ਹੁੰਦਾ, ਸਾਰਾ ਕੁਛ ਹੀ ਹੋ ਜਾਂਦਾ। ਉਹਦੇ ਵਿੱਚ ਪੁਲਿਸ ਨੂੰ ਫਿਰ ਜਾ ਕੇ ਖਰੜ ਦਰਖਾਸਤ ਦਿੱਤੀ ਗਈ, ਉਹਨਾਂ ਫਿਰ ਇਨਕੁਆਇਰੀ ਕੀਤੀ ਤੇ ਉਹਦੇ ਵਿੱਚ ਤਿੰਨ ਬੰਦੇ ਇੱਕ ਕੁੜੀ ਤੇ ਦੋ ਮੁੰਡੇ ਹੁਣ ਤੋਂ ਫੜ ਲਏ ਪੁਲਿਸ ਨੇ ਜੀ। ਤੇ ਵੇਖੋ ਕਿੱਥੋਂ ਤੱਕ ਲੋਕ ਪੁੱਜੇ ਵੀ 2 ਕਰੋੜ ਰੁਪਇਆ ਦੇ ਦੇ, 2 ਕਰੋੜ ਰੁਪਇਆ ਮੇਖਾ ਤੁਹਾਡੇ ਕੋਲ ਗਿਰ ਲੈਣਾ, ਥੁੱਕ ਮੁੱਕ ਜਾਣਾ, ਮੁੱਕ ਜਾਣਾ, ਤੁਹਾਡੀ ਔਕਾਤ ਨਹੀਂ ਹੋਣੀ, ਰੱਖੋਗੇ ਕਿੱਥੇ, ਔਕਾਤ ਨਹੀਂ ਰੱਖਣ ਦੀ ਇਹਦਾ। ਬਠਿੰਡੇ ਦੀ ਅਜੇ ਪਤਾ ਨਹੀਂ ਘਟਨਾ ਦਾ ਕੀ ਵਾਪਰਿਆ, ਕੀ ਬਣਿਆ ਕੀ ਨਹੀਂ ਬਣਿਆ, ਜਿਹੜੀ ਕੱਲ ਉਹ ਗੋਲੀ ਚੱਲੀ ਸੀ ਉੱਥੇ, ਲੇਕਿਨ ਇਹੋ ਜਿਹੀ ਘਟਨਾ ਵਾਪਰ ਰਹੀ ਆ। ਮੰਦ ਭਾਗੀ ਆ, ਪੁਲਿਸ ਸੁੱਤੀ ਪਈ ਆ, ਕੰਮ ਕੋਈ ਕਰ ਰਹੀ ਨੀ। ਵਿਜੀਲੈਂਸ ਨੂੰ ਕਿਹਾ ਤਾਂ ਤੂੰ ਫਲਾਣੇ ਨੂੰ ਫੜ ਲਾ, ਢਿੰਗ ਦੇ ਫੜ ਲਾ, ਉਕਲੇ ਨੂੰ ਫੜ ਲਾ, ਔਰ ਮੈਂ ਤੁਹਾਨੂੰ ਇਹ ਦੱਸਦੇ ਆ ਸਾਰੇ ਬੰਦੇ ਬਰੀ ਹੋਏ, ਸਾਰੇ ਬੰਦੇ। ਹਾਂਜੀ, ਇਹਨਾਂ ਦੀ ਜਿਹੜੀ ਪਨਿਸ਼ਮੈਂਟ ਰੈਸ਼ੋ ਆ, ਮੇਰੇ ਖਿਆਲ ਵੱਧ ਤੋਂ ਵੱਧ 4-5% ਆ, ਬਹੁਤ ਘੱਟ ਹੈ ਜੀ। ਕੋਈ ਗਵਾਹੀ ਨਹੀਂ ਦਿੰਦਾ, ਗਵਾਹੀ ਕੀ ਦੇਣੀ, ਹੁੰਦਾ ਹੀ ਕੱਖ ਨੀ ਪੁੱਛੇ ਉਹਦੇ ਵਿੱਚ। ਤੇ ਵੇਖੋ ਦਾਨੇ ਵਾਲੀ ਆ ਸਰ, ਤੁਸੀਂ ਟੈਂਡਰ ਘੁਟਾਲੀ ਕਰਦੇ ਹੋ, ਤੁਸੀਂ ਐਕਸ਼ਨ ਲਓ, 20% ਕਿਲੋ ਕੋਈ ਗੱਲ ਨੀ, ਧਾਰਾ ਬੰਦੀ ਲਾਓ ਤੁਸੀਂ ਕੋਈ ਗੱਲ ਨੀ। ਤੁਸੀਂ ਇੱਕ ਟੈਂਡਰ ਲੈ ਲਿਆ, ਮੇਰੇ ਕੋਲ ਟਰਾਂਸਪੋਰਟ ਆ ਜੀ, ਕਹਿੰਦੇ ਠੀਕ ਹੈ ਜੀ, ਤੈਨੂੰ ਟੈਂਡਰ ਦਿੱਤਾ। ਜਦੋਂ ਤੁਸੀਂ ਟੈਂਡਰ ਦਾ, ਉਦੋਂ ਨੀ ਵੇਖਿਆ ਕੋਈ ਟਰਾਂਸਪੋਰਟ ਨਹੀਂ ਹੈਗੀ, ਉਹ ਪੁੱਛੋ ਨਾ, ਪੁੱਛੋ ਪਹਿਲਾਂ। ਜਦੋਂ ਉਹਨੇ ਮਾਲ ਢੋਤਾ, ਤੁਹਾਨੂੰ ਨੰਬਰ ਜਾਲੀ ਦਿੱਤੇ, ਅਸਲੀ ਦਿੱਤੇ, ਤੁਸੀਂ ਪੇਮੈਂਟ ਕਰਤੀ, ਉਹਦੀ ਕਹਾਣੀ ਗਈ ਮੁੱਕ, ਕਿਉਂਕਿ ਤੁਹਾਡੇ ਮਾਲ ਨੂੰ ਕੋਈ ਦਿੱਕਤ ਨਹੀਂ ਆਈ, ਤੁਹਾਡਾ ਮਾਲ ਜਿੱਥੋਂ ਚੁੱਕ ਕੇ ਜਿੱਥੇ ਪਹੁੰਚਾਉਣਾ ਸੀ ਉਹਦੇ ਸਹੀ ਸਲਾਮਤ ਪਹੁੰਚਾ ਦਿੱਤਾ। ਭਾਵੇਂ ਉਹਨੇ ਮੋਢਿਆਂ ਦੇ ਰੱਖ ਕੇ ਪਹੁੰਚਾਇਆ, ਤੇ ਭਾਵੇਂ ਗੱਡੀਆਂ ਦੇ ਰੱਖ ਕੇ ਬਣਾਇਆ, ਤੇ ਭਾਵੇਂ ਟਰੱਕਾਂ ਦੇ ਰੱਖ ਪਹੁੰਚਾਇਆ ਜੀ। ਉਸ ਕੇਸ ਦੇ ਵਿੱਚ ਆਖਿਰਕਾਰ ਜੱਜ ਇਹੀ ਕਹੇਗਾ, ਹਾਂਜੀ ਦੱਸੋ ਜੀ, ਸਰਕਾਰ ਦਾ ਤੇ ਤੁਹਾਡਾ ਕੀ ਨੁਕਸਾਨ ਕੀਤਾ ਜੀ, ਬਰੀ ਹੋਣਾ ਕੇਸ ਹੋ ਗਿਆ ਹੁਣ। ਜਦੋਂ ਕੋਈ ਹੇਰਾ ਫਰੀ ਕਿਤੇ ਹੋਈ ਨੀ ਜੀ, ਉਸ ਪਾਸੇ ਤੁਸੀਂ ਵਿਜੀਲੈਂਸ ਦੀ ਜਿਹੜੀ ਐਨਰਜੀ ਵੇਸਟ ਕਰ ਰਹੇ, ਉਸ ਪਾਸੇ ਤੁਸੀਂ ਸਿਰਫ ਇੱਕੋ ਹੀ ਆ ਵੀ ਕਾਂਗਰਸੀ ਫੜ ਲਓ, ਫਲਾਣਾ ਫੜ ਲਓ, ਢਿੰਗੜਾ ਫੜ ਲਓ, ਕਿਹੜਾ ਫੜ ਲਓ, ਕੋਈ ਚੱਜ ਦੇ ਕੰਮ ਕਰੋ, ਕੋਈ ਡਿਵੈਲਪਮੈਂਟ ਦੀ ਗੱਲ ਕਰੋ, ਕਿ ਲੋਕਾਂ ਦੀ ਭਲਾਈ ਦੀ ਗੱਲ ਕਰੋ ਜੀ। ਉਹ ਤੁਸੀਂ ਕਹਿ ਦਿੰਦੇ ਜੀ 1000 ਰੁਪਇਆ ਦਿੱਤਾ ਬੀਬੀਆਂ ਨੂੰ, ਉਹ ਤਾਂ ਹਿਸਾਬ ਕਿਤਾਬ ਵੀ ਲਾਤਾ ਸੀ ਪਹਿਲਾਂ, ਉਹ ਤਾਂ ਹਿਸਾਬ ਕਿਤਾਬ ਵੀ ਲਾਤਾ ਸੀ, ਇੱਧਰੋਂ ਆਏ ਕੱਢਾਂਗੇ, ਇੱਧਰੋਂ ਆਏ ਕੱਢਾਂਗੇ, ਪਤਾ ਨਹੀਂ ਕਿੱਧਰ ਗਿਆ ਹਿਸਾਬ ਕਿਤਾਬ ਵਾਲਾ ਕਾਗਜ਼, ਗਵਾਚ ਗਿਆ। ਮਾਸਟਰਾਂ ਦੀ ਤਨਖਾਹ ਨੀ ਦਿੱਤੀ ਜਾਂਦੀ, ਕਹਿੰਦੇ ਸ਼੍ਰੀਲੰਕਾ ਵਾਲਾ ਹਾਲ ਨਾ ਹੋ ਜਾਵੇ ਪੰਜਾਬ ਦਾ। ਬੀਬੀ ਪਰਮ ਪਰਮਜੀਤ ਕੌਰ ਗੁਲਸ਼ਨ ਤੇ ਬੀਬੀ ਹਰਜੀਤ ਕੌਰ ਸਿੱਧੂ ਜੀ, ਜਿਹੜੀ ਬੀਬੀ ਹਰਜੀਤ ਕੌਰ ਆ, ਉਹ ਬਕਾਇਦਾ ਤੌਰ ਤੇ ਲੋਹ ਪੁਰਸ਼ ਨੂੰ ਜਾਣੇ ਜਾਂਦੇ, ਜਥੇਦਾਰ ਆਪਣੇ ਜਗਦੇਵ ਸਿੰਘ ਤਲਵੰਡੀ ਦੀ ਬੇਟੀ ਆ ਜੀ। ਹੁਣ ਤੁਸੀਂ ਇਹ ਆਪ ਸਮਝ ਲਾ ਲਓ ਜੀ, ਕਿ ਜੇ ਉਹਦੀ ਬੇਟੀ ਆ, ਉਹਨੇ ਤੇ ਇਹਨਾਂ ਦੋਵਾਂ ਨੇ, ਇਹ ਅੱਜ ਕੱਲ੍ਹ ਸੰਯੁਕਤ ਅਕਾਲੀ ਦਲ ਦੇ ਵਿੱਚ ਨੇ ਦੋਵੇਂ ਜੀ, ਜਿਹੜੀ ਬੀਬੀ ਪਰਮਜੀਤ ਕੌਰ ਗੁਲਸ਼ਨ, ਇਹ ਜਥੇਦਾਰ ਧੰਨਾ ਸਿੰਘ ਗੁਲਸ਼ਨ ਦੀ ਬੇਟੀ ਤੇ ਜਸਟਿਸ ਨਿਰਮਲ ਸਿੰਘ ਦੀ ਵਾਈਫ ਹੈ ਜੀ। ਉਹ ਸੰਯੁਕਤ ਅਕਾਲੀ ਦਲ ਅੱਜ ਕੱਲ੍ਹ ਮਹਿਲਾ ਵਿੰਗ ਦੀ ਪ੍ਰਧਾਨ, ਉਹਨੇ ਧਮਕੀ ਦਿੱਤੀ ਬਕਾਇਦ ਤੌਰ ਤੇ ਇਹਨਾਂ ਨੂੰ, ਉਹਨੇ ਕਹਿਤਾ ਭਾਈ ਮੇਰੀ ਗੱਲ ਸੁਣ ਲਓ, ਜਾਂ ਤੇ 1 ਮਹੀਨੇ ਦੇ ਵਿੱਚ ਬਕਾਇਦਾ ਤੌਰ ਤੇ ਤੁਸੀਂ ਜਿਹੜੀ ਆ ਇਹ ਜਿਹੜੀ ਹੈਗੀ ਆ 1000 ਦੀ ਤੁਸੀਂ ਸਲੇ ਵਾਇਦਾ ਕਿਤੋਂ ਦਿਓ, ਜੇ ਨਹੀਂ ਦਿੰਦੇ ਤੁਹਾਡੇ ਮੰਤਰੀਆਂ ਦਾ ਸਾਰਿਆਂ ਦਾ ਔਰਤਾਂ ਘਰਾਓ ਕਰਨਗੇ ਯਾਰ ਜੀ। ਹੁਣ ਦੱਸੋ ਕੀ ਕਰੂਗਾ ਬੰਦਾ ਉੱਥੇ। ਇਸ ਕਰਕੇ ਇਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਭਾਦੀ ਜਿਹੜੀ ਆ ਉਹ ਮੁਸੀਬਤ ਬਣਨ ਵਾਲੀ ਆ, ਉਹ ਤੁਸੀਂ ਕਰਦੇ ਨੀ। ਤੁਸੀਂ ਜਾ ਕੇ ਬਕਾਇਦਾ ਤੌਰ ਤੇ ਗੁਜਰਾਤ ਚ ਕਈ ਜਿਹਨੇ ਦੇਤਾ ਜੀ, ਅਸੀਂ ਹਰਿਆਣਾ ਹਿਮਾਚਲ ਗਏ, ਦੇਤਾ ਸੀ ਦੇਤਾ ਉੱਥੇ। ਇਹਨਾਂ ਨੂੰ ਐਂ ਲੱਗਦਾ ਨਾ ਵੀ ਪੰਜਾਬ ਚ ਤਾਂ ਲੋਕ ਅੱਕੇ ਪਏ ਸੀਗੇ, 1 ਪਾਰਟੀਆਂ 2 ਪਾਰਟੀਆਂ ਤੋਂ, ਤੁਹਾਡੇ ਗੱਪ ਉੱਥੇ ਨੀ ਚੱਲਣੇ, ਉੱਥੇ ਨੀ ਚੱਲਣੇ। ਬਿਲਕੁਲ ਸਹੀ ਗੱਲ ਤੁਸੀਂ ਕਹੀ, ਉੱਥੇ ਨੀ ਚੱਲਣੇ, ਉੱਥੇ ਨੀ ਚੱਲਣੇ। ਸੋ ਇੱਕ ਸੂਚਨਾ ਜੀ, ਸਰਦਾਰ ਬਲਵਿੰਦਰ ਸਿੰਘ ਨਕਈ ਹੋਰੀ, ਸਵਰਗੀ ਸਰਦਾਰ ਬਲਵਿੰਦਰ ਸਿੰਘ ਨਕਈ ਜਿਹੜੇ ਇਫਕੋ ਦੇ ਚੇਅਰਮੈਨ ਸਨ, ਉਹਨਾਂ ਦੀ ਪਹਿਲੀ ਬਰਸੀ ਜਿਹੜੀ ਹੈ ਜੀ ਉਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਵੱਡਾ ਗੁਰੂ ਸਰ ਨੇੜੇ ਥਰਮਲ ਪਲਾਂਟ ਲਹਿਰਾ ਮੁਹੱਬਤ ਵਿਖੇ ਜਿਹੜੀ ਹੈ ਜੀ ਉਹ ਹੋਏਗੀ। ਸੋ 25 ਸਤੰਬਰ ਦਿਨ ਐਤਵਾਰ ਨੂੰ ਸਹਿਜ ਪਾਠ ਦਾ ਭੋਗ ਪਏਗਾ, ਉਪਰੰਤ ਅਰਦਾਸ ਹੋਏਗੀ ਜੀ 12 ਵਜੇ ਦੁਪਹਿਰੇ। ਇਹ ਸੁਨੇਹਾ ਲਾਇਆ ਜੀ ਜਗਦੀਪ ਸਿੰਘ ਨਕਈ, ਸਾਬਕਾ MLA ਉਹਨਾਂ ਦੇ ਸਪੁੱਤਰ ਵੱਲੋਂ। ਸੋ ਤੁਸੀਂ ਪਰਿਵਾਰ ਦੇ ਨਾਲ ਜਿਹੜਾ ਆਪਣਾ ਰਾਬਤਾ ਕਾਇਮ ਕਰ ਸਕਦੇ ਹੋ। ਸੋ ਪੱਟੀ ਸਾਹਿਬ, ਇਹ ਤਾਂ ਸੀਗੀਆਂ ਇਹ ਗੱਲਾਂ ਜਿਹੜੀਆਂ ਤੁਸੀਂ ਦੱਸੀਆਂ ਕਿ ਬੀਬੀ ਹੋਰੀ ਜਿਹੜੀਆਂ ਨੇ ਉਹ ਹਜ਼ਾਰ ਵਾਲੇ ਪਿੱਛੇ ਵੀ ਰੌਲਾ ਪਾਉਣਗੀਆਂ। ਪਰ ਹੁਣ ਗੱਲ ਕਰੀਏ ਦਿੱਲੀ ਕਮੇਟੀ ਦੇ ਸੈਕਟਰੀ ਦੀ। ਕਹਿੰਦੇ ਇਤਿਹਾਸ ਤੇ ਗੁਰਬਾਣੀ ਦੀ ਗਲਤ ਜਾਣਕਾਰੀ ਦੇਈ ਜਾਂਦਾ। ਇਹ ਪਹਿਲੀ ਵਾਰੀ ਨਹੀਂ ਹੋਇਆ ਜੀ। ਜਦੋਂ ਪਹਿਲਾਂ ਇੱਥੇ ਰਾਣਾ ਹੁੰਦਾ ਸੀ ਨਾ, ਰਾਣਾ ਪਰਮਜੀਤ ਸਿੰਘ,
ਉਹਨੇ ਵੀ ਇੱਕ ਦੋ ਗਲਤੀਆਂ ਕੀਤੀਆਂ ਸੀ, ਲੋਕਾਂ ਨੇ ਉਹਨੂੰ ਲਾਈ ਹੋ ਕੇ ਕਿਹਾ ਸੀ ਭਾਈ ਸਾਨੂੰ ਦੱਸ ਦਿਓ ਇਹ ਗੁਰਬਾਣੀ ਕਿੱਥੇ ਲਿਖੀ ਜਿਹੜੀ ਤੁਸੀਂ ਗੱਲ ਕਰਦੇ ਹੋ ਜੀ। ਹੁਣ ਜਿਹੜੇ ਦਿੱਲੀ ਦੇ ਇੱਕ ਕੋਈ ਸ਼ਾਇਦ ਮੇਰੇ ਖਿਆਲ ਜਸਮੇਲ ਸਿੰਘ ਨੋਨੀ ਨਾਂ ਦੇ ਇਹਨਾਂ ਜੁਆਇੰਟ ਸੈਕਟਰੀ ਨੇ ਜੀ, ਇਹ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤਾਂ ਦੀ ਤੇ ਭਗਤ ਸਿੰਘ ਦੀ ਬਾਣੀ ਦਰਜ ਹੈ। ਅੱਛਾ, ਸਲਿਪ ਆਫ ਟੰਗ ਹੋ ਗਈ। ਚਲੋ ਚਲੋ ਸਲਿਪ ਟੰਗ ਜੇ ਨਹੀਂ ਪਤਾ ਜਾਣਕਾਰੀ ਵੱਖਰੀ ਗੱਲ ਆ। ਇਸ ਕਰਕੇ ਉਹਨਾਂ ਨੇ ਕਿਹਾ ਜੀ ਜਿਹੜੇ ਚਾਰ ਗੁਰਸਿੱਖਾਂ ਦੀ ਬਾਣੀ ਦਰਜ ਹੈ, 36 ਬਾਣੀਆਂ ਦਰਜ, ਏਦਾਂ ਕਰਕੇ ਬੜਾ ਕੁਛ ਕਿਹਾ। ਉਹ ਤਾਂ ਗਲਤ ਹੈ ਨਾ, ਫਿਰ ਉਹਦੀ ਤਾਂ ਜਾਣਕਾਰੀ ਰੱਖੋ। ਹੁਣ ਭਗਤਾਂ ਤੇ ਭਗਤ ਸਿੰਘ ਦੀ ਗੱਲ ਤਾਂ ਸਲਿਪ ਆਫ ਟੰਗ ਮੰਨ ਸਕਦੇ ਹਾਂ, ਬਿਲਕੁਲ। ਜੇ ਬਾਕੀ ਤੱਥ ਤੇ ਨਹੀਂ ਹੋ ਸਕਦਾ, ਜੇ ਤੁਸੀਂ ਦਿੱਲੀ ਕਮੇਟੀ ਦੇ ਬਕਾਇਦਾ ਤੌਰ ਤੇ ਜੁਆਇੰਟ ਸੈਕਟਰੀ ਦੇ, ਤਾਂ ਤੁਹਾਨੂੰ ਘੱਟੋ ਘੱਟ ਇੰਨਾ ਕੁ ਇਤਿਹਾਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਉਹਦਾ ਮਾਮਲਾ ਵੀ ਅਕਾਲ ਤਖ਼ਤ ਤੇ ਪੁੱਜ ਗਿਆ। ਭਾਈ ਇਹਨੂੰ ਪੁੱਛੋ ਵੀ ਇਹਨੇ ਇਹ ਕਿੱਥੋਂ ਪੜਿਆ ਤੇ ਇਹ ਕਿੱਥੇ ਲਿਖਿਆ, ਸਾਨੂੰ ਵੀ ਦੱਸ ਦਿਓ ਵੀ ਕਿੱਥੇ ਲਿਖਿਆ ਜੀ। ਅਕਾਲ ਤਖ਼ਤ ਭਾਵੇਂ ਕੋਈ ਐਕਸ਼ਨ ਨਾ ਲਵੇ, ਲੇਕਿਨ ਸਪੋਕਸਮੈਨ ਨੇ ਫਰੰਟ ਪੇਜ ਤੇ ਖ਼ਬਰ ਲਾਤੀ ਬਕਾਇਦਾ ਤੌਰ ਤੇ ਅੱਜ ਵੀ ਉਹਨਾਂ ਦੇ ਜੁਆਇੰਟ ਸੈਕਟਰੀ ਨੇ ਗਲਤੀ ਕੀਤੀ ਦਿੱਲੀ ਕਮੇਟੀ ਨੇ ਜੀ। ਪਰਮਜੀਤ ਸਿੰਘ ਰਾਣਾ ਜਦੋਂ ਬਕਾਇਦਾ ਧਰਮ ਪ੍ਰਚਾਰਕ ਲਈ ਚੇਅਰਮੈਨ ਸੀ, ਉਦੋਂ ਗਲਤੀ ਕੀਤੀ ਸੀ। ਇਸ ਕਰਕੇ ਇਹਨਾਂ ਲੋਕਾਂ ਨੂੰ ਪਤਾ ਨਹੀਂ, ਜਿੰਨਾ ਚਿਰ ਦਾਨੇ ਵਾਲੀਆ ਸਾਹਿਬ ਇਹਨਾਂ ਧਾਰਮਿਕ ਅਦਾਰਿਆਂ ਦੇ ਵਿੱਚ ਧਾਰਮਿਕ ਬਿਰਤੀ ਵਾਲੇ ਬੰਦੇ ਪੜ੍ਹੇ ਲਿਖੇ ਨਹੀਂ ਹੁੰਦੇ, ਉਹਨਾਂ ਚਿਰ ਇਹਨਾਂ ਦਾ ਕੋਈ ਸੁਧਾਰ ਨਹੀਂ ਹੋਣਾ। ਪੜ੍ਹਿਆ ਲਿਖਿਆ ਦੀ ਤਾਂ ਬਹੁਤ ਜ਼ਰੂਰਤ ਹੈ ਜੀ। ਅਨਪੜ੍ਹਾਂ ਨੇ ਬਹੁਤ ਦੇਰ ਗੁਰਬਾਣੀ ਨੂੰ ਤਰੋੜ ਮਰੋੜ ਕੇ, ਮਣ ਮੱਤੀਆਂ ਉਦਾਹਰਨਾਂ ਦੇ ਕੇ, ਬੜਾ ਮੈਂ ਕਹਿੰਦਾ ਕਿ ਜਿਹੜੇ ਬਾਬੇ ਨਾਨਕ ਨੇ ਸੂਰਜ ਨੂੰ ਪਾਣੀ ਦੇਣ ਦੀ ਬਜਾਏ ਆਪਦੇ ਖੇਤਾਂ ਨੂੰ ਦੇ ਕੇ ਮਨ ਮੱਤਾਂ ਤੋੜੀਆਂ ਸੀ, ਵਹਿਮ ਭਰਮ ਤੋੜੇ ਸੀ, ਇਹ ਉਦੋਂ ਵੱਧ ਪਾਉਣ ਲੱਗ ਪਏ। ਮੈਂ ਉੱਥੇ ਦਰਬਾਰ ਸਾਹਿਬ ਗਿਆ, ਅਕਾਲ ਤਖ਼ਤ ਦੇ ਸਾਹਮਣੇ ਨਿਸ਼ਾਨ ਸਾਹਿਬ ਦੇ ਉੱਤੇ ਬੰਦਾ ਰੱਖੜੀ ਬੰਨੀ ਜਾਵੇ, ਦੱਸੋ ਅੰਮ੍ਰਿਤਧਾਰੀ ਬੰਦਾ। ਬਿਲਕੁਲ ਬਿਲਕੁਲ। ਹੁਣ ਜੇ ਅੰਮ੍ਰਿਤਧਾਰੀ ਨੂੰ ਨੀ ਪਤਾ ਵੀ ਚੀਜ਼ਾਂ ਮਨ ਮੱਤਾਂ ਕੀ ਨੇ, ਤਾਂ ਫਿਰ ਦੂਜਿਆਂ ਦਾ ਕੀ ਕਰੋਗੇ। ਬਿਲਕੁਲ ਬਿਲਕੁਲ। ਇਹਦੀ ਸ਼ਿਕਾਇਤ ਵੀ ਕਮੇਟੀ ਮੈਂਬਰ, ਦਿੱਲੀ ਕਮੇਟੀ ਮੈਂਬਰ ਸੁਖਵਿੰਦਰ ਸਿੰਘ ਬੱਬਰ ਨੇ ਕੀਤੀ ਹੈ, ਕਿਸੇ ਹੋਰ ਨੇ ਕੀਤੀ ਜੀ। ਇਸ ਕਰਕੇ ਇਹ ਮੰਦਭਾਗੀ ਗੱਲ ਆ ਵੀ ਭਾਈ ਘੱਟੋ ਘੱਟ ਤੁਸੀਂ ਬਾਣੀ ਪੜ੍ਹ ਲਓ, ਕੋਈ ਇਤਿਹਾਸ ਪੜ੍ਹ ਲਓ, ਜੇ ਨਹੀਂ ਪਤਾ ਨਾ ਬੋਲੋ, ਨਾ ਬੋਲੋ, ਨਾ ਉਹਨੂੰ ਕੋਟ ਕਰੋ, ਹੋਰ ਬੜਾ ਕੁਛ ਕੋਟ ਕਰਨ ਵਾਸਤੇ ਹੈਗਾ, ਬੜਾ ਕੁਛ ਪਿਆ ਜੀ ਜੀ। ਚਲੋ ਇਹ ਤਾਂ ਕਰਨਾ ਹੀ ਪੈਣਾ ਜੀ ਇਹਨਾਂ ਨੂੰ ਗੱਲ, ਪਰ ਅਕਾਲ ਤਖ਼ਤ ਤੋਂ ਕੋਈ ਉਮੀਦ ਨਹੀਂ ਕੋਈ ਕਾਰਵਾਈ ਹੋ ਜਾ। ਅਕਾਲ ਰੌਲਾ ਇਹੀ ਹੈ ਨਾ ਜੀ, ਹੁਣ ਕੀ ਕਰੀਏ ਇੱਕ ਰੌਲਾ ਜੀ। ਮੈਂ ਨਾ ਇੱਕ ਤੁਹਾਨੂੰ ਵੈਸੇ ਪੱਟੀ ਸਾਹਿਬ ਇਹ ਗੱਲ ਕਰਨੀ ਬਣਦੀ ਆ, ਬਹੁਤ ਸਮਾਂ ਪਹਿਲਾਂ ਦੀ ਗੱਲ ਆ, ਮੈਂ ਅੱਗੇ ਵੀ ਤੁਹਾਨੂੰ ਸ਼ਾਇਦ ਗੱਲ ਸੁਣਾਈ ਹੋਵੇ, ਮੈਨੂੰ ਬਾਲ ਠਾਕਰੇ ਨੂੰ ਮਿਲਣ ਦਾ ਮੌਕਾ ਮਿਲਿਆ ਜੀ ਜੀ। ਅਤੇ ਗੱਲ ਹੈਗੀ ਇਹ ਤਕਰੀਬਨ 2003-04 ਦੀ ਜੀ ਜੀ ਜੀ। ਮੈਂ ਉੱਥੇ ਗੱਲ ਕਿਤੇ ਕਰ ਲਈ, ਮੈਂ ਕਿਹਾ ਠਾਕਰੇ ਸਾਹਿਬ ਜਿਹੜਾ ਆਪਾਂ ਤੁਸੀਂ ਰਾਮਲੀਲਾ ਕਰਦੇ ਹੋ, ਘੱਟੋ ਘੱਟ ਉਹਨਾਂ ਦੇ ਵਿੱਚ ਜਿਹੜੇ ਰਾਮ ਜੀ ਦੇ ਕਿਰਦਾਰ ਹੁੰਦੇ ਜਾਂ ਸੀਤਾ ਜੀ ਦੇ ਕਿਰਦਾਰ ਆ ਜਾਂ ਹੋਰ ਆ, ਉਹ ਬੰਦੇ ਵੇਖ ਕੇ ਤਾਂ ਰੱਖ ਲਿਆ ਕਰੋ। ਮੈਂ ਕਿਹਾ ਜੀ ਕੋਈ ਪਿੱਛੇ ਸਿਗਰਟ ਪੀ ਜਾਂਦਾ, ਕੋਈ ਦਾਰੂ ਪੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਠੀਕ ਹੈ ਜੀ। ਅਤੇ ਮੈਂ ਕਿਹਾ ਜੀ ਜੇ ਐਡੀ ਵੱਡੀ ਗੱਲ ਹੀ ਹੈ ਤਾਂ ਮੈਂ ਕਿਹਾ ਫਿਰ ਜਦੋਂ ਡਰਾਮੇ ਕਰਨੇ ਹੀ ਆ ਤਾਂ ਘੱਟੋ ਘੱਟ ਜੇ ਕਿਰਦਾਰ ਹੀ ਬਣਾਉਣਾ ਰਾਮ ਜੀ ਦਾ, ਤੁਸੀਂ ਇਸ ਨੂੰ ਨਹੀਂ ਮੰਨਦੇ, ਸਾਡੇ ਤਾਂ ਮੈਂ ਕਿਹਾ ਜੀ ਕੋਈ ਬਣ ਕੇ ਦਿਖਾਵੇ। ਕਹਿੰਦੇ ਆਪ ਕੇ ਨਹੀਂ ਹੋ ਸਕਦਾ। ਮੈਂ ਕਿਹਾ ਜੀ ਸਾਡੇ ਨਹੀਂ ਕੋਈ ਗੁਰੂਆਂ ਦਾ ਰੂਪ, ਨਹੀਂ ਹੋ ਸਕਦਾ, ਸਾਡੇ ਮਨਾਹੀ ਹੈ, ਸਾਡੇ ਤਾਂ ਮੂਰਤੀ ਪੂਜਾ ਦੀ ਮਨਾਹੀ ਹੈ। ਅਤੇ ਮੈਂ ਕਿਹਾ ਜੀ ਘੱਟੋ ਘੱਟੋ ਤਾਂ ਰੱਖਿਆ ਕਰੋ। ਚਲੋ ਕਰਦੇ ਕਰਾਉਂਦੇ ਜੀ ਗੱਲਾਂ ਚੱਲ ਪਈਆਂ, ਅਤੇ ਕਹਿੰਦੇ ਜੀ ਅਗਰ ਆਪਕੇ ਐਸੇ ਕੋਈ ਕਰ ਲਏ, ਮੈਂ ਕਿਹਾ ਜੀ ਉਹਦੀ ਤਾਂ ਫਿਰ ਧੌਣੀ ਲਾ ਦਿੰਦੇ ਹਾਂ। ਉਹ ਇੱਕ ਗੱਲ 'ਤੇ ਆਏ, ਉਹ ਕਹਿੰਦੇ ਵੀ ਦੇਖੋ ਜਿਸ ਕੌਮ ਕੇ ਪਾਸ ਆਪਣੀ ਸੁਪਰੀਮ ਕੋਰਟ ਹੋ, ਕਹਿੰਦੇ ਉਹ ਕੌਮ ਨਹੀਂ ਮਰ ਸਕਦੀ। ਮੈਂ ਕਿਹਾ ਜੀ ਕਿਵੇਂ? ਕਹਿੰਦੇ ਸਾਡੇ ਇੱਥੇ ਉਹਨਾਂ ਦਿਨਾਂ ਦੇ ਵਿੱਚ ਕੋਈ 100-200 ਕਰੋੜ ਦੀ ਜਗ੍ਹਾ ਦਾ ਰੌਲਾ ਸੀ। ਕਹਿੰਦੇ ਸੁਪਰੀਮ ਕੋਰਟ ਤੱਕ ਮਾਮਲਾ ਚਲਾ ਗਿਆ, ਉਹ ਬੰਦੇ ਨੇ ਜਗ੍ਹਾ ਨਾ ਛੱਡੀ, ਤੁਹਾਡੀ ਕਮਿਊਨਿਟੀ ਦੀ ਜਗ੍ਹਾ ਸੀ। ਕਹਿੰਦੇ ਆਪ ਕੇ ਵੋਟ ਐਸ ਉਹਨਾਂ ਨੂੰ ਨਹੀਂ, ਉਹਨਾਂ ਪਤਾ ਬੰਦਾ ਤਾਂ ਬਹੁਤ ਪੜ੍ਹਿਆ ਲਿਖਿਆ ਸੀ। ਕਹਿੰਦਾ ਜਦ ਸਿੱਖ ਅੰਮ੍ਰਿਤਸਰ ਮੇ ਅਕਾਲ ਤਖ਼ਤ ਕੇ ਉੱਪਰ ਪਹੁੰਚੇ, ਤੋ ਜਬ ਅਕਾਲ ਤਖ਼ਤ ਕੇ ਉੱਪਰ ਪਹੁੰਚੇ ਤਾਂ ਕਹਿੰਦਾ ਇਹਦੇ ਕੋਲ ਵੀ ਖਬਰ ਆ ਗਈ ਅਤੇ ਇਹਨੂੰ ਕਹਿੰਦਾ ਉੱਥੇ ਬੁਲਾ ਲਿਆ ਵਿਅਕਤੀ। ਕਹਿੰਦਾ ਉੱਥੇ ਜਾਣ ਤੋਂ ਪਹਿਲਾਂ ਕਬਜ਼ਾ ਛੱਡ ਕੇ ਪਹੁੰਚਿਆ ਅਤੇ ਹੱਥ 'ਚ ਕਹਿੰਦਾ ਜਾ, ਕਹਿੰਦਾ ਜੀ ਮੈਂ ਤਾਂ ਛੱਡਤਾ। ਕਹਿੰਦਾ ਜਿਹੜੀ ਦੁਨਿਆਵੀ ਅਦਾਲਤ ਕਹਿੰਦਾ ਕਬਜ਼ਾ ਨਹੀਂ ਛੁਡਾ ਸਕੀ, ਤੁਹਾਡੀ ਕੌਮ ਦੀ ਅਦਾਲਤ ਸਰਵਉੱਚ ਅਦਾਲਤ ਅਕਾਲ ਸ੍ਰੀ ਅਕਾਲ ਤਖ਼ਤ ਸਾਹਿਬ ਨੇ, ਕਹਿੰਦਾ ਉਹਦੇ ਉੱਤੇ ਆਉਣ ਤੋਂ ਪਹਿਲਾਂ ਜਿਹੜਾ ਬੰਦੇ ਨੇ ਕਬਜ਼ਾ ਛੱਡਤਾ, ਕਹਿੰਦਾ ਉਹ ਕੌਮ ਕਿੱਡੀ ਮਹਾਨ ਹੋਊਗੀ। ਮੇਰੇ ਮਨ 'ਚ ਖਟਕਿਆ ਵੀ ਅਕਾਲ ਤਖ਼ਤ ਸਾਹਿਬ ਇਹਨਾਂ ਨੂੰ ਖੜਕਦਾ, ਬਿਲਕੁਲ ਇਹ ਇਹਦੇ ਮਗਰ ਪੈਣਗੇ। ਅਤੇ ਦੇਖੋ ਕਿਵੇਂ ਮੈਨੂੰ ਗੱਲ ਕਰਦਾ ਕਿ ਅੱਜ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕਿਹੋ ਜਿਹੇ ਨੇ, ਅਕਾਲ ਤਖ਼ਤ ਦੇ ਜਥੇਦਾਰ ਮੈਂ ਹੁਣ ਕੀ ਸ਼ਬਦ ਕਹਾਂ ਕਿ ਹੱਡੀ ਰਹਿਤ ਹੋ ਗਏ ਨੇ ਇਹਨਾਂ ਦੇ ਵਿੱਚ।
97 ਦੇ ਵਿੱਚ ਬਕਾਇਦਾ ਤੌਰ ਤੇ ਅਵਤਾਰ ਸਿੰਘ ਹਿੱਤ ਤੋਂ ਪ੍ਰਧਾਨ ਬਣਿਆ ਉਹਨੇ ਇੱਕ ਮਾਈ ਸੁੱਖੋ ਮਾਈ ਸਿਵਲ ਸਕੂਲ ਸੀ ਇੱਕ ਉੱਥੇ ਦਾ ਜਿਹੜੀ ਕਮੇਟੀ ਦਾ ਜੀ ਉਹ ਆਪਣੇ ਦਾ ਕਰਾ ਦਿਆ ਸਰ ਚੱਲਦਾ ਰਿਹਾ ਕੰਮ ਚੱਲਦਾ ਰਿਹਾ ਉਹਦੇ ਨਾਮ ਸਕੂਲ ਚੱਲਦਾ ਰਿਹਾ ਜਦੋਂ ਭਾਈ ਰਣਜੀਤ ਸਿੰਘ ਜਸਦਾ ਅਕਾਲ ਤਖ਼ਤ ਬਣਿਆ ਪਹਿਲਾਂ ਜਸਦੇ ਬਣੇ ਕਿਸੇ ਨੇ ਹਿੰਮਤ ਨਹੀਂ ਕੀਤੀ ਵੀ ਜਾ ਕੇ ਸ਼ਿਕਾਇਤ ਕਰਦੀ ਭਾਈ ਰਣਜੀਤ ਸਿੰਘ ਜਸਦੇ ਬਣੇ ਨੂੰ ਕੋਈ ਸ਼ਿਕਾਇਤ ਆਈ ਉਹਨਾਂ ਬੁਲਾ ਲਿਆ ਹਿੱਤ ਨੂੰ ਭਾਈ ਆਹ ਲੈ ਰਿਕਾਰਡ ਕਿਆ ਗੱਲ ਦੀ ਇਹ ਲੱਗਾ ਆਪਣੀ ਆਪਣੀ ਮਾਰੂ ਨਾ ਹਰ ਗੱਲ ਦੇ ਉੱਤੇ ਰਿਕਾਰਡ ਦਿੱਤਾ ਆਹ ਰਿਕਾਰਡ ਆਹ ਰਿਕਾਰਡ ਪਹਿਲਾਂ ਤੇ ਆਉਂਦਾ ਨੀ ਸੀਗਾ ਮੁੜ ਕੇ ਆਇਆ ਲਿਪੂ ਠਿਪੂ ਕਰਨ ਲੱਗਾ ਭਾਈ ਰਣਜੀਤ ਸਿੰਘ ਰਿਕਾਰਡ ਸੀਗਾ ਇੱਕ ਵੀ ਜਦੋਂ ਉਹ ਅਕਾਲ ਤੇ ਸੀ ਤੀਜੀ ਬਲਤ ਬੈਠ ਕੇ ਸੁਣਾਈ ਕਰਦੇ ਸੀ ਨਾ ਕਿਹੜੇ ਕਿਹੜੇ ਪ੍ਰੈਸ ਨਾਲ ਬਿਠਾ ਲੈਂਦੇ ਸੀ ਕਿ ਕੱਲ ਨੂੰ ਮੇਰੇ ਤੇ ਨਾ ਇਲਜ਼ਾਮ ਲਾਏ ਮੈਨੂੰ ਇਹਨਾਂ ਦਬਾਅ ਪਾ ਕੇ ਮਨਾਇਆ ਜੀ ਉਹਨਾਂ ਨੇ ਫਿਰ ਜਿਹੜਾ ਅਸੀਂ ਮਨਾਇਆ ਉਹਦੇ ਕੋਲੋਂ ਉਹ ਕਰੋੜਾਂ ਰੁਪਏ ਦੀ ਜਾਇਦਾਦ ਉਦੋਂ ਭਾਈ ਰਣਜੀਤ ਸਿੰਘ ਨੇ ਛਡਾਈ ਸੀ ਅਵਤਾਰ ਸਿੰਘ ਹਿੱਤ ਕੋਲੋਂ ਅਕਾਲੀ ਆਗੂ ਕੋਲੋਂ ਜੀ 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 ਦਿੱਲੀ ਕੁੜੀ ਦੇ ਮੈਂਬਰ ਕੋਲੋਂ ਛਡਾਈ ਸੀ ਉਹ ਜਿੰਨਾ ਚਿਰ ਜਿੰਨਾ ਰਿਹਾ ਉਹ ਭਾਈ ਰਣਜੀਤ ਸਿੰਘ ਨੂੰ ਰੜਕਦੇ ਰਿਹਾ ਫਿਰ ਮੇਰੇ ਕੋਲ ਜਗ੍ਹਾ ਕਿਸੇ ਜਗ੍ਹਾ ਛਡਾਈ ਇਹਨੇ ਸਜ਼ਾ ਬੜੀ ਤਨਖਾਹ ਬੜੀ ਸਖ਼ਤ ਲਾਈ ਜਾਂਦੀ ਹੈ ਕੋਈ ਗੱਲ ਨੀ ਤਨਖਾਹ ਲਾਤੀ ਜੀ ਬੇਫਿਕਰ ਹੋ ਗਈ ਲੇਕਿਨ ਕਾਰਨ ਇਹ ਬਣਿਆ ਤੇ ਜਦੋਂ ਉਹਨਾਂ ਨੂੰ ਤਨਖਾਹ ਲਾਈ ਗਈ ਤੇ ਉਸ ਤੋਂ ਬਾਅਦ ਬਕਾਇਦਾ ਤੌਰ ਤੇ ਵੇਖੋ ਤੁਸੀਂ ਵੀ ਇੱਕ ਬਿਆਨ ਹੁੰਦਾ ਅਖਬਾਰ ਦੇ ਵਿੱਚ ਇੱਕ ਸਾਬਕਾ ਪ੍ਰਧਾਨ ਮੰਤਰੀ ਚੰਦਰ ਸ਼ੇਖਰ ਹੁੰਦੇ ਨੇ ਉਹਨਾਂ ਦਾ ਬਿਆਨ ਸ਼ਬਦਾਂ ਤੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਵੀ ਸਿੱਖ ਬੜੇ ਵਡਭਾਗੇ ਨੇ ਜਿਹਨਾਂ ਕੋਲ ਇੱਕ ਅਕਾਲ ਤਖ਼ਤ ਨਾਂ ਦੀ ਸੰਸਥਾ ਹੈਗੀ ਜਿੱਥੇ ਉਹ ਆਪਣੇ ਝਗੜੇ ਚ ਮਿਲੇ ਆਪ ਬੈਠ ਕੇ ਸਮੇਟਣੇ ਉਹਦੀ ਚਰਚਾ ਬੜੀ ਹੋਈ ਉਸ ਤੋਂ ਬਾਅਦ ਫਿਰ ਜਿਹੜੇ ਵਿਰੋਧੀ ਸੀ ਅਕਾਲ ਤਖ਼ਤ ਦੇ ਉਹਨਾਂ ਆਪਣੀਆਂ ਸਰਗਰਮੀਆਂ ਹੋਰ ਤੇਜ਼ ਕਰ ਦਿੱਤੀਆਂ ਟੀਚਾ ਉਹਨਾਂ ਦਾ 100 ਸਾਲ ਦਾ ਸੀ ਲੇਕਿਨ ਉਹ 100 ਸਾਲ ਤੋਂ ਪਹਿਲਾਂ ਹੀ ਪ੍ਰਾਪਤ ਕਰ ਲਈ ਮੈਂ ਤੁਹਾਨੂੰ ਅੱਗੇ ਵੀ ਗੱਲ ਦੱਸੀ ਸੀ ਜਿਹੜਾ ਮੇਰਾ ਆਰਟੀਕਲ ਤੁਹਾਨੂੰ ਭੇਜਿਆ ਕਿ ਨਹੀਂ ਭੇਜਿਆ ਮੈਂ ਜਿਹੜਾ ਲਿਖਿਆ ਸੀ ਵੀ ਸੱਤਾ ਦੀ ਕੁਰਸੀ ਤੇ ਬੈਠ ਕੇ ਕੋਈ ਵਿਧਾਤਾ ਨਹੀਂ ਬਣ ਜਾਂਦਾ ਇੱਕ ਵਿਦਵਾਨ ਨੂੰ ਜਦੋਂ ਪੁੱਛ ਬੈਠਾ ਮੈਂ ਕਿਹਾ ਜੀ ਤੁਹਾਡੇ ਮੁਤਾਬਕ ਦੱਸ ਦਿਓ ਵੀ ਜਿਸ ਦਿਨ ਅਕਾਲ ਤਖ਼ਤ ਵੱਡਾ ਹੁੰਦਾ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਵੱਡਾ ਹੁੰਦਾ ਉਹ 2 ਸਕਿੰਟ ਚੁੱਪ ਕਰਕੇ ਕਹਿੰਦਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅੱਜ ਤੋਂ 15 ਸਾਲ ਪਹਿਲਾਂ ਨਹੀਂ ਗੱਲ ਕਿਉਂ ਵੀ ਇਹਨਾਂ ਦੀ ਅਪੁਆਇੰਟਮੈਂਟ ਉਸ ਘਰ ਚੋਂ ਹੁੰਦੀ ਇਸ ਕਰਕੇ ਉਹ ਵੱਡਾ ਹੈ ਦੋਵੇਂ ਛੋਟੇ ਨੇ ਉਹ ਵੀ ਸਮਾਂ ਸੀਗਾ ਅਕਾਲ ਤਖ਼ਤ ਦਾ ਹੁਕਮ ਹੁੰਦਾ ਸੀ ਤੇ ਮਹਾਰਾਜਾ ਰਣਜੀਤ ਸਿੰਘ ਵਰਗੇ ਹੱਥ ਜੁੜ ਕੇ ਪਰੇ ਆਉਂਦੇ ਸੀ ਦੱਸੋ ਮਹਾਰਾਜ ਕੀ ਹੁਕਮ ਹੈ ਅਕਾਲ ਤਖ਼ਤ ਦੀ ਜਿਹੜੀ ਸਾਡੀ ਇੱਕ ਪ੍ਰਭੂ ਸੱਤਾ ਸੀ ਨਾ ਉਹਨੂੰ ਤਾਂ ਰੋਕ ਕੇ ਰੱਖਤਾ ਸੀ ਅਜੇ ਵੀ ਜੇ ਬਚੀ ਆ ਉਹਨਾਂ ਸਿੱਖਾਂ ਕਰੇ ਬਚੀ ਆ ਜਿਹੜੇ ਸਿੱਖ ਸਮਰਪਿਤ ਨੇ ਅਕਾਲ ਤਖ਼ਤ ਜਿਹੜੀ ਗੱਲ ਤੁਸੀਂ ਕਹੀ ਆ ਬਿਲਕੁਲ ਦੁਰਸਤ ਕਹੀ ਆ ਬਾਲ ਠਾਕਰੇ ਨੇ ਇੱਕ ਕੰਮ ਕੀਤਾ ਸੀ 1984 ਦੇ ਵਿੱਚ ਜਦੋਂ 110 ਸ਼ਹਿਰਾਂ ਦੇ ਵਿੱਚ ਜਿਹੜੇ ਸਿੱਖਾਂ ਦੇ ਕਤਲੇਆਮ ਹੋਇਆ ਸੀ ਤੇ ਬਾਲ ਠਾਕਰੇ ਨੇ ਬੰਬੇ ਚ ਕਹਿ ਦਿੱਤਾ ਸੀ ਭਾਈ ਕਿਸੇ ਸਿੱਖ ਦਾ ਕੋਈ ਨੁਕਸਾਨ ਨਹੀਂ ਸਾਡੇ ਭਰਾ ਨੇ ਵੀ ਜਿਹਨੇ ਨੁਕਸਾਨ ਦਿੱਤਾ ਆਪਣਾ ਪੜਿਆ ਬਚਾ ਲਓ ਜੀ ਤੁਹਾਨੂੰ ਪਤਾ ਹੋਏਗਾ ਬੰਬੇ ਚ ਕੋਈ ਨੁਕਸਾਨ ਨਹੀਂ ਸੀ ਉਹ ਸਾਰੇ ਸਿੱਖਾਂ ਨੂੰ ਸਮਝਦੇ ਸੀ ਇਹਨਾਂ ਦੀ ਸਾਇਕੀ ਨੂੰ ਸਮਝਦੇ ਸੀ ਗੁਰਬਾਣੀ ਨੂੰ ਸਮਝਦੇ ਇਤਿਹਾਸ ਨੂੰ ਸਮਝਦੇ ਸੀ ਜੀ ਮੋਦੀ ਸਾਹਿਬ ਦਾ ਕੀ ਹੈ ਮੋਦੀ ਸਾਹਿਬ ਬੜੀ ਚੰਗੀ ਤਰ੍ਹਾਂ ਜਾਣਦੇ ਸਿੱਖਾਂ ਦਾ ਇਤਿਹਾਸ ਜਿਹੜੇ ਆਰਐਸਐਸ ਵਾਲੇ ਉਹਨਾਂ ਤੋਂ ਪੜਾਇਆ ਹੀ ਸਿੱਖਾਂ ਦਾ ਇਤਿਹਾਸ ਵੱਧ ਪੜਾਇਆ ਜਾਂਦਾ ਪੜਿਆ ਸਿੱਖਾਂ ਦਾ ਇਤਿਹਾਸ ਜਾਂਦਾ ਸਿੱਖ ਕੀ ਨੇ ਤੇ ਉਹਨਾਂ ਨੂੰ ਸਭ ਤੋਂ ਵੱਧ ਗੁਰਬਾਣੀ ਜਿੰਨੀ ਗੁਰਬਾਣੀ ਉਹ ਬੋਲ ਸਕਦੇ ਆ ਸ਼ੁੱਧ ਉਚਾਰਨ ਤੁਹਾਡੇ ਇਤਿਹਾਸ ਬਾਰੇ ਤੁਹਾਨੂੰ ਲੈਕਚਰ ਦੇ ਸਕਦੇ ਆ ਤੁਸੀਂ ਨਹੀਂ ਦੇ ਸਕਦੇ ਉਹਨਾਂ ਨਹੀਂ ਦੇ ਸਕਦੇ ਨਹੀਂ ਸੀ ਬਿਲਕੁਲ ਠੀਕ ਗੱਲ ਤੁਸੀਂ ਕਹੀ ਹੈ ਬਿਲਕੁਲ ਠੀਕ ਗੱਲ ਕਹੀ ਸੋ ਇੱਕ ਵਪਾਰਕ ਸੁਨੇਹ ਦੇ ਦਈਏ ਜੀ ਪੱਟੀ ਸਾਹਿਬ ਫਿਰ ਆਪਾਂ ਮਿਲਦੇ ਹਾਂ ਤੇ ਜੁੜੇ ਰਹੋ ਰੇਡੀਓ ਪੰਜਾਬ ਟੁਡੇ ਦੇ ਨਾਲ ਜੀ ਮੈਂ ਵਿਆਹ ਵਾਸਤੇ ਕਿੰਨੀ ਸ਼ਾਪਿੰਗ ਕਰਨੀ ਸੀ ਕੁੰਦਨ ਸੈੱਟ ਜੜਾਊ ਸੈੱਟ ਪੋਲਕੀ ਸੈੱਟ ਹੀਰੇ ਵਾਲੇ ਸੈੱਟ ਲਾਈਟ ਵੇਟ ਸੈੱਟ ਲੈਣ ਦੇਣ ਨੂੰ ਕੜੇ ਚੂੜੀਆਂ ਨਗਾ ਵਾਲੀਆਂ ਮੁੰਦਰੀਆਂ ਝੁਮਕੇ ਵਾਲੀਆਂ ਹਾਏ ਮੈਂ ਕਿੱਥੇ ਜਾਵਾਂਗੀ ਓ ਜੀ ਤੁਸੀਂ ਸਿੱਧਾ ਏਸੀ ਜਿਊਲਰ ਜਾਓ ਜਿਨ੍ਹਾਂ ਕੋਲ ਨੇ 22 ਕੈਰੇਟ ਗੋਲਡ ਦੇ ਗਹਿਣਿਆਂ ਦੀ ਲੇਟੈਸਟ ਤੇ ਲਾਰਜ ਵੈਰਾਈਟੀ ਔਰਤਾਂ ਮਰਦਾਂ ਤੇ ਬੱਚਿਆਂ ਲਈ ਏਸੀ ਜਿਊਲਰ ਤੋਂ ਤੁਸੀਂ ਸਿਲਵਰ ਡਾਇਮੰਡ ਜਵੈਲਰੀ ਵੀ ਲੈ ਸਕਦੇ ਹੋ ਏਸੀ ਜਿਊਲਰ ਤੇ ਹਰ ਹਫਤੇ ਨਵੀਂ ਸ਼ਿਪਮੈਂਟ ਆਉਂਦੀ ਹੈ ਤੁਹਾਡੇ ਸਾਈਜ਼ ਅਤੇ ਤੁਹਾਡੇ ਪਸੰਦ ਦੇ ਗਹਿਣੇ 2 ਹਫਤਿਆਂ ਵਿੱਚ ਤਿਆਰ ਕਰਵਾ ਕੇ ਦਿੰਦੇ ਨੇ ਏਸੀ ਜਿਊਲਰ ਤੋਂ ਤੁਸੀਂ ਰਿਪੇਅਰ ਵੀ ਕਰਵਾ ਸਕਦੇ ਹੋ 24 ਕੈਰੇਟ ਦੇ ਗੋਲਡ ਬਿਸਕਿਟ ਖਰੀਦ ਅਤੇ ਵੇਚ ਵੀ ਸਕਦੇ ਹੋ 25416 104th Avenue ਸਾਊਥ ਈਸਟ ਕੈਂਟ ਕਾਲ 253-656-2668 ਯਾਨੀ 253-656-2666
ਓਏ ਮੇਰੇ ਵੀਰ ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ ਇਹਦਾ ਰਾਜ਼ ਕੀ ਹੈ ਇਹਦਾ ਰਾਜ਼ ਹੈ ਅਰਲਿੰਗਟਨ ਫਿਊਲ ਸਟਾਪ ਅਰਲਿੰਗਟਨ ਫਿਊਲ ਸਟਾਪ 1801 ਪਾਇਨੀਅਰ ਸਟਰੀਟ ਹਾਈਵੇ ਐਗਜ਼ਿਟ 208 ਤੇ ਜਿੱਥੇ ਤੁਹਾਨੂੰ ਫ੍ਰੀ ਕਾਫੀ ਫ੍ਰੀ ਫੈਕਸ ਸਰਵਿਸ ਫ੍ਰੀ ਟਰੱਕ ਪਾਰਕਿੰਗ ਰੋਟੀ ਠੇਕਾ ਲਾਂਡਰੀ ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਮਾਨ ਆਸਾਨੀ ਨਾਲ ਮਿਲੇਗਾ ਹੁਣੇ ਕਾਲ ਕਰੋ 360-652-6066 ਯਾਨੀ 360-652-6066 ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ ਸੈਕਿੰਡ ਲੋਕੇਸ਼ਨ ਲਾਸਟ ਹਿੱਲ ਟਰੈਵਲ ਸੈਂਟਰ 14814 ਐਲੋਮ ਸਟਰੀਟ ਲਾਸਟ ਹਿਲਸ ਫੋਨ ਨੰਬਰ 661-797-2354 USA ਦੀ ਵਨ ਆਫ ਦਾ ਬਿਗੇਸਟ ਕਾਰ ਡੀਲਰਸ਼ਿਪ ਜੋ ਬੈਥਲਮ PH ਹੈ ਇੱਥੇ ਤੁਹਾਨੂੰ ਆਪਣੀ ਮਨਪਸੰਦ ਕਨਵਰਟੇਬਲ SUV ਜਾਂ ਫਿਰ ਟਰੱਕ ਰੈਡੀ ਸਟਾਕ ਮਿਲਦਾ ਹੈ ਇਹ ਤੁਹਾਨੂੰ ਤੁਹਾਡੀ ਆਪਣੀ ਮਾਂ ਬੋਲੀ ਪੰਜਾਬੀ ਵਿੱਚ ਕਾਰ ਚੂਜ਼ ਕਰਨ 'ਚ ਮਦਦ ਕਰਦੇ ਨੇ ਤੁਸੀਂ ਕਾਲ ਕਰ ਸਕਦੇ ਹੋ ਦਿਲਬਾਗ ਜਿੰਮੀ ਨੂੰ 610-570-4200 ਜਾਂ 484-898-8100 ਤੇ ਜਾਂ ਇਹਨਾਂ ਦੇ ਬਿਜ਼ਨਸ ਸਟਾਰ ਆਟੋ ਮਾਲ 3439 ਬਾਥ ਪਾਈਕ ਬੈਥਲਮ PA ਦੇ ਵਿੱਚ ਵਿਜ਼ਿਟ ਕਰ ਸਕਦੇ ਹੋ ਬੈਡ ਕ੍ਰੈਡਿਟ ਨੋ ਪ੍ਰੋਬਲਮ ਟਰੱਕਿੰਗ ਵਾਲੇ ਵੀਰੋ ਧਿਆਨ ਨਾਲ ਸੁਣੋ ਟਰੱਕ ਜਿੱਦਾਂ ਦਾ ਵੀ ਚਲਾਉਂਦੇ ਹੋ ਮੈਨੂਅਲ ਜਾਂ ਆਟੋਮੈਟਿਕ ਕੁਇਕ ਟਰੱਕ ਲਿਊਬ ਚੇਤੇ ਆਹੀ ਨਾ ਰੱਖਿਓ ਟਰੱਕ ਦੀ ਵਧੀਆ ਸਰਵਿਸ ਲਈ ਕੁਇਕ ਟਰੱਕ ਲਿਊਬ ਲਓ ਜੀ ਤੀਜੀ ਲੋਕੇਸ਼ਨ ਵੀ ਖੋਲਤੀ ਆ ਐਗਜ਼ਿਟ 579 ਫਰੋਮ ਹਾਈਵੇ 401 ਇਨ ਨਾਪਨੀ ਆਹੋ ਜੀ ਕੋਈ ਅਪਾਇੰਟਮੈਂਟ ਨਹੀਂ ਡਰਾਈਵ ਥਰੂ ਫੈਸਿਲਿਟੀ ਐਗਜ਼ਿਟ 579 ਫਰੋਮ ਹਾਈਵੇ 401 ਇਨ ਨਾਪਨੀ ਕੁਇਕ ਟਰੱਕ ਲਿਊਬ ਦ ਵਨ ਸਟਾਪ ਸ਼ਾਪ 519-622-0660 ਜਾਂ quicktrucklube.com QTL ਬਿਕਾਜ਼ ਵੀ ਕੇਅਰ ਸਟੇਟ ਲਾਈਨ ਟਰੱਕ ਐਂਡ ਟ੍ਰੇਲਰ ਵਰਜੀਨੀਆ ਸਟੇਟ ਲਾਈਨ ਤੇ ਲੈ ਕੇ ਆਏ ਨੇ ਟਰੱਕ ਐਂਡ ਟ੍ਰੇਲਰ ਰਿਪੇਅਰ ਸ਼ਾਪ ਇੰਟਰਸਟੇਟ 81 ਦੇ ਐਗਜ਼ਿਟ 323 ਆਪੋਜ਼ਿਟ ਫਲਾਇੰਗ ਜੇ ਟਰੱਕ ਸ਼ਾਪ ਜਿੱਥੇ ਟਰੱਕਾਂ ਦੀ ਹਰ ਤਰ੍ਹਾਂ ਦੀ ਤਸੱਲੀ ਬਖਸ਼ ਮੁਰੰਮਤ ਕੀਤੀ ਜਾਂਦੀ ਹੈ ਇਸ ਦੇ ਨਾਲ ਹੀ ਪਾਰਕਿੰਗ ਤੇ ਆਫਿਸ ਸਪੇਸ ਵੀ ਹੈ ਉਪਲਬਧ ਪੂਰੀ ਰਾਤ ਹਫ਼ਤਾਵਾਰ ਜਾਂ ਮਹੀਨਾਵਾਰ ਪਾਰਕਿੰਗ ਅਤੇ ਟਰੱਕ ਰਿਪੇਅਰ ਲਈ ਜ਼ਰੂਰ ਆਓ ਵਧੇਰੇ ਜਾਣਕਾਰੀ ਲਈ ਸੰਪਰਕ ਕਰੋ 6812600050 ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਮੁੜ ਤੁਹਾਡੇ ਨਾਲ ਜੁੜੇ ਹਾਂ ਜੀ ਸੋ ਜਿਹੜੇ ਵੀਰ ਮੇਰੇ ਇਸ ਵਕਤ ਸੁਣ ਰਹੇ ਨੇ ਉਹਨਾਂ ਨੂੰ ਇੱਕ ਸੂਚਨਾ ਜੀ 27 ਤਰੀਕ ਨੂੰ ਤੁਹਾਡੇ ਕੋਲ ਮੈਂ ਲੰਡਨ UK ਦੇ ਵਿੱਚ ਆ ਰਿਹਾ ਜੀ 4 ਦਿਨ ਉੱਥੇ ਰਹਿਣਾ ਇੱਕ ਹਫ਼ਤਾ ਸੋਰੀ 4 ਤਰੀਕ ਤੱਕ ਸੋ ਜਿਨ੍ਹਾਂ ਵੀਰਾਂ ਨੇ ਉੱਥੇ ਮੁਲਾਕਾਤ ਕਰਨੀ ਹੈ ਤਾਂ ਮੇਰਾ ਨੰਬਰ ਤੁਹਾਡੇ ਕੋਲ ਇਹ ਨਹੀਂ ਹੈ ਤਾਂ ਤੁਸੀਂ ਪਲੀਜ਼ ਨੋਟ ਕਰ ਲਓ ਵਟਸਐਪ ਰਹੇਗਾ ਜੀ +9197-801-41741 9847-801-41741 ਦੇ ਉੱਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਉਸ ਤੋਂ ਪਹਿਲਾਂ ਤੁਸੀਂ ਮੇਰੇ ਨਾਲ ਕਾਲ ਵੀ ਕਰ ਸਕਦੇ ਹੋ ਵਟਸਐਪ ਮੈਸੇਜ ਵੀ ਡਰੋਪ ਕਰ ਸਕਦੇ ਹੋ ਅਤੇ ਵਟਸਐਪ ਮੈਸੇਜ ਦੇ ਉੱਤੇ ਤੁਸੀਂ ਆਪਣਾ ਫੋਨ ਨੰਬਰ ਅਤੇ ਨਾਂ ਡਰੋਪ ਕਰ ਦੇਣਾ ਮੈਨੂੰ ਜੇ ਮੇਰੇ ਕੋਲ ਇੱਥੇ ਨੰਬਰ ਹੋਏਗਾ ਤਾਂ ਉਹ 'ਤੇ ਕਾਲ ਕਰ ਲਵਾਂਗਾ ਤੁਹਾਨੂੰ ਕਿਵੇਂ ਨਾ ਕਿਵੇਂ ਮੈਂ ਸੰਪਰਕ ਜ਼ਰੂਰ ਕਰ ਲਵਾਂਗਾ ਸੋ ਉੱਥੇ ਮੁਲਾਕਾਤ ਕਰਾਂਗੇ ਵਾਰਤਾਲਾਪਾਂ ਕਰਾਂਗੇ ਪੰਜਾਬ ਦੀਆਂ ਬਾਰੇ ਗੱਲਾਂ ਬਾਤਾਂ ਕਰਾਂਗੇ ਜੀ ਅਤੇ ਹੁਣ ਆਪਾਂ ਗੱਲ ਕਰੀਏ ਜੀ ਮੁੱਖ ਮੰਤਰੀ ਸਾਹਿਬ ਦੇ ਬਾਰੇ ਜਿਹੜੀ ਖਬਰ ਹੈ ਉਹ ਉਹਦੀ ਜਾਂਚ ਕਰਨ ਦੀ ਕੇਂਦਰੀ ਮੰਤਰੀ ਜੋਤੀ ਰਾਜੇ ਸਿੰਧੀਆ ਨੇ ਕਿਹਾ ਜੀ ਪੱਟੀ ਸਾਹਿਬ ਜੀ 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 ਜੋਤੀ ਰਾਜੇ ਸਿੰਧੀਆ ਕਹਿੰਦੇ ਆ ਕਿ ਜਾਂਚ ਕਰਾਉਣੀ ਬਿਲਕੁਲ ਜੀ ਗੱਲ ਇਹ ਹੈ ਕਿ ਤੁਹਾਨੂੰ ਪਤਾ ਹੋਏਗਾ ਕਿ ਪਿੱਛੇ ਦੇ ਇੱਕ ਪੱਤਰ ਲਿਖਦਾ ਸੀ ਜੋਤੀ ਰਾਜੇ ਸਿੰਧੀਆ ਨੂੰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਉਹਨਾਂ ਕਿਹਾ ਸੀ ਇਹ ਬੜੀ ਬਦਨਾਮੀ ਹੋਈ ਆ ਇੱਕ ਮੁੱਖ ਮੰਤਰੀ ਦੀ ਜਹਾਜ਼ ਤੋਂ ਸਾਡੇ ਤੋਂ ਉਤਾਰ ਦਿੱਤਾ ਗਿਆ ਵਾ ਉਹਦੀ ਇਹਦੀ ਗਲਤੀ ਸੀ ਕਿਹਦੀ ਗਲਤੀ ਸੀ ਇਹਦੀ ਜਾਂਚ ਹੋਣੀ ਚਾਹੀਦੀ ਹੈ ਤੇ ਉਹ ਪੱਤਰ ਦੇ ਅਧਿਆਸ ਤੇ ਉਹਨਾਂ ਨੇ ਕਿਹਾ ਤਾਂ ਅਸੀਂ ਜਾਂਚ ਕਰਾਵਾਂਗੇ ਜਾਂਚ ਕਿਹੋ ਜਿਹੀ ਹੁੰਦੀ ਆ ਕਿਵੇਂ ਹੁੰਦੀ ਆ ਤੇ ਭਵਿੱਖ ਦੀ ਬੁੱਕਲ ਦੇ ਵਿੱਚ ਛੁਪਿਆ ਵਾ ਤੇ ਜੇ ਕੋਈ ਘਟਨਾ ਵਾਪਰੀ ਤੇ ਸਿੱਧੀ ਗੱਲ ਕਹਿ ਜਿਹਨੇ ਵਾਪਰਗੀ ਫਿਰ ਕਿਉਂ ਹੈ ਜੀ ਘਟਨਾ ਵਾਪਰਦੀ ਰਹਿੰਦੀ ਹੈ ਕੋਈ ਨਾ ਕੋਈ ਜੀ ਜੀ ਉਹਨੂੰ ਲੁਕਾਉਣਾ ਕੋਈ ਛੁਪਾਉਣਾ ਉਹ ਗੱਲ ਕੋਈ ਮੈਸੇਜ ਵਧੀਆ ਨਹੀਂ ਹੈਗੀ ਜੇ ਕੱਲ ਨੂੰ ਉੱਥੋਂ ਗੱਲ ਕੋਈ ਸਾਹਮਣੇ ਆ ਜਾਂਦੀ ਫਿਰ ਆਪਾਂ ਕਿਹੜਾ ਮੂੰਹ ਖਾਵਾਂਗੇ ਫਿਰ ਕੀ ਕਵਾਂਗੇ ਆਪਾਂ ਇਸ ਕਰਕੇ ਜੋਤੀ ਰਾਜ ਸਿੰਧੀਆ ਨੇ ਕਹਿ ਦਿੱਤਾ ਲੇਕਿਨ ਇਹ ਜਾਂਚ ਕਰਨੀ ਕੋਈ ਸੌਖੀ ਨਹੀਂ ਇਹ ਕੋਈ ਇੰਡੀਆ ਦੀ ਏਅਰਪੋਰਟ ਨਹੀਂ ਹੈਗੀ ਇਹ ਜਰਮਨੀ ਦੀ ਏਅਰਪੋਰਟ ਤੇ ਘਟਨਾ ਵਾਪਰੀ ਹੈ ਕਿਸ ਸੰਦਰਭ ਚ ਵਾਪਰੀ ਆ ਵੀ ਤੂੰ ਦਾ ਸਮਾਨ ਵੀ ਲਾਉਣਾ ਪੈ ਗਿਆ ਉਹਨਾਂ ਨੂੰ ਵਾਪਸ ਹੋਟਲ ਜਾਣਾ ਪੈ ਗਿਆ ਉਹ ਉੱਥੇ ਨਹੀਂ ਠਹਿਰ ਸਕੇ ਇਹ ਕਾਰਨ ਕੀ ਕੋਈ ਨਾ ਕੋਈ ਕਹਾਣੀ ਦੇ ਪਿੱਛੇ ਜ਼ਰੂਰ ਹੈਗੀ ਹੈ ਕੋਈ ਭਾਵੇਂ ਇਹ ਦੱਸਣ ਜਾਣ ਵਚਨ ਕਿਹਾ ਤੇ ਇਹ ਵੀ ਜਾਂਦਾ ਵੀ ਇੰਨੀ ਜ਼ਿਆਦਾ ਪੀਤੀ ਸੀ ਇੰਨਾ ਵੀ ਰੌਲਾ ਪਾਉਂਦੇ ਸੀ ਕਿ ਜਿਹੜਾ ਇਹ ਕਰਿਊ ਮੈਂਬਰ ਸੀ ਉਹਨਾਂ ਨੇ ਰੋਕਿਆ ਇਹਨਾਂ ਨੂੰ ਨਹੀਂ ਰੋਕਿਆ ਤਾਂ ਮਤਲਬ ਪਾਇਲਟ ਨੂੰ ਬੁਲਾਇਆ
ਉਹਨੇ ਆ ਕੇ ਸਮਝਾਇਆ ਪਰ ਨਹੀਂ ਸਮਝੇ ਤੇ ਉਹਨੇ ਕਿਹਾ ਜੀ ਚਲੋ ਤੁਸੀਂ ਬਾਹਰ ਚਲੋ ਤੁਹਾਡੇ ਵਾਸਤੇ ਜਗ੍ਹਾ ਨਹੀਂ ਹੈਗੀ। ਹੁਣ ਇਹ ਗੱਲ ਸੱਚੀ ਹੈ ਝੂਠੀ ਸਾਨੂੰ ਕੋਈ ਪਤਾ ਨਹੀਂ, ਜੋ ਹੁਣ ਤੱਕ ਸ਼ਬਦ ਅਖਬਾਰਾਂ ਦੇ ਵਿੱਚ ਆਇਆ ਸਾਹਮਣੇ ਸੀ ਉਹਦੀ ਗੱਲ ਕਰ ਰਹੇ, ਬਾਕੀ ਜਿਹੜੀ ਜਹਾਜ਼ ਰੇਡ ਕਰਨ ਦੀ ਗੱਲ ਕਰਦੇ ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨੀ ਕਿ ਉਹ ਜਹਾਜ਼ ਦਿੱਲੀ ਤੋਂ ਫਰੈਂਕਫਰਟ ਏਅਰਪੋਰਟ ਜਾਣਾ ਸੀ, ਉੱਥੋਂ ਵਾਪਸ ਮੁੜਨਾ ਸੀ, ਇੱਥੋਂ ਜਹਾਜ਼ ਲੇਟ ਗਿਆ ਜੀ। ਜੇ ਉਹ ਲੇਟ ਗਿਆ ਤੁਸੀਂ ਅਗਲੇ ਦਿਨ ਆਏ ਹੋ ਤੁਸੀਂ ਤਿੰਨ ਘੰਟੇ ਵੇਟ ਕਰ ਸਕਦੇ ਸੀ ਉਹਦੀ, ਇਹਦਾ ਮਤਲਬ ਕਿਤੇ ਕਿਤੇ ਕੋਈ ਘਟਨਾ ਕਿਸੇ ਤਰੀਕੇ ਦੇ ਵਾਪਰੀ ਜ਼ਰੂਰ ਆ। ਲੇਕਿਨ ਆਮ ਤੌਰ ਤੇ ਤੁਹਾਨੂੰ ਪਤਾ ਵੀ ਜਦੋਂ ਜਿਹੜੀ ਵਿਸਕੀ ਵਿਸਕੀ ਪੀਤੀ ਹੋਈ ਤੇ ਦੋ ਪੈਗ ਛੋਟੇ ਜਿਹੇ ਆਪ ਦੇ ਦਿੰਦੇ, ਪਾਈ ਆ ਪੀਓ ਤੇ ਸੌ ਜਾਓ, ਤੁਹਾਨੂੰ ਆਪਣਾ ਕੰਮ ਕਰ ਦਿੰਦੇ ਸੀ। ਇਹ ਘਟਨਾ ਦੀ ਜਾਂਚ ਦੀ ਜੋਤੀ ਦਾ ਸੰਧੀਆ ਕਰਾਉਂਦੇ ਜਿਹੜੀ ਐਵੀਏਸ਼ਨ ਮਿਨਿਸਟਰ ਸਾਡੇ ਹੈਗੇ ਤੇ ਚੰਗੀ ਗੱਲ, ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ ਕਹਾਣੀ ਕੀ ਹੈ। ਪਰ ਇੱਕ ਚੀਜ਼ ਹੈ ਜੀ, ਜੇ ਇਹੋ ਜਿਹੀ ਗੱਲ ਹੋਈ ਹੈ ਹੋ ਨਹੀਂ ਸਕਦਾ ਕਿ ਜਿਹੜੀ ਆਪਣੇ ਏਅਰਲਾਈਨ ਆਪਣੀ ਜਿਹੜੀ ਕੰਪਨੀ ਉਹਨੇ ਆਪਦੀ ਪ੍ਰੋਸੀਡਿੰਗਸ ਦੇ ਵਿੱਚ ਨਾਂ ਲਿਖਿਆ ਹੋਵੇ, ਕਿਉਂਕਿ ਗੱਲ ਵੱਡੀ ਹੈ, ਛੋਟੀ ਨਹੀਂ ਹੈ, ਛੋਟੀ ਛੋਟੀ ਗੱਲ ਵੀ ਲਿਖੀ ਜਾਂਦੀ ਹੈ ਉਹਨਾਂ ਦੀ। ਮੈਂ ਤਾਂ ਜੀ ਮੈਂ ਤਾਂ ਸੌਫੀ ਸਾਹਿਬਾਂ ਦੀ ਉਹਨਾਂ 'ਤੇ ਡਿਨਾਈ ਕਰਤਾ ਇਸ ਗੱਲ ਤੋਂ, ਨਿਤਨ ਉਹ ਕਿਉਂ ਕਹਿਣਗੇ ਸਾਡੀ ਏਅਰਪੋਰਟ ਦੀ ਬਦਨਾਮੀ ਹੋ ਜੇ ਉੱਥੇ, ਜੇ ਅਸੀਂ ਰੋਜ਼ ਜਾਣਾ ਦਿੱਲੀ ਜਾਣਾ ਹੈ, ਇੰਡੀਆ ਜਾਣਾ ਅਸੀਂ, ਜੇ ਇੰਡੀਆ ਦੇ ਇਸ ਬੰਦੇ ਦਾ ਇੱਦਾਂ ਕਰਦੇ ਸਾਡੀ ਕੋਈ ਬਦਨਾਮੀ ਹੋ ਗਈ ਜੀ, ਕੋਈ ਨਹੀਂ ਗੱਲ ਜੀ, ਉਹਨਾਂ ਆਪਣਾ ਬਚਾਅ ਵੀ ਕਰਨਾ ਨਾ, ਬਿਜ਼ਨਸਮੈਨ ਨੇ। ਤੇ ਬਾਕੀ ਵੇਖੋ ਇਹ ਹੁਣ ਕਿਵੇਂ ਇਨਕੁਆਇਰੀ ਕਰਦੇ ਆ ਕੀ ਨਹੀਂ ਕਰਦੇ ਤੇ ਹੁਣ ਸਮਾਂ ਦੱਸੂਗਾ ਕਰਦੇ ਵੀ ਕਿ ਨਹੀਂ ਕਰਦੇ। ਲੇਕਿਨ ਪ੍ਰਤਾਪ ਸਿੰਘ ਬਾਜਵਾ ਨੇ ਬਕਾਇਆ ਤੌਰ ਤੇ ਪੱਤਰ ਲਿਖਤਾ ਸੀ ਇਹਨਾਂ ਨੂੰ ਜੀ, ਭਾਈ ਆਹ ਇਹਦੀ ਜਾਂਚ ਕਰੀ ਜਾਵੇ ਜੀ, ਤੇ ਉਹਨਾਂ ਧੰਨਵਾਦ ਵੀ ਕਰਤਾ ਉਹਨਾਂ ਦਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਮੈਂ ਚਿੱਠੀ ਲਿਖੀ ਸੀ, ਮੇਰੀ ਚਿੱਠੀ ਤੇ ਉਹਨਾਂ ਨੇ ਜਿਹੜਾ ਵਾ ਉਹ ਗੌਰ ਫਰਮਾਇਆ ਜੀ। ਸੋ ਕੁਲਤਾਰ ਸਿੰਘ ਕੁਲਤਰਨ ਸਿੰਘ ਪਧਿਆਣਾ ਦੇ ਹਵਾਲੇ ਦੇ ਨਾਲ ਖਬਰ ਆ ਰਹੀ ਹੈ ਜੀ, ਕਹਿੰਦੇ ਸੋਮਵਾਰ ਦੀ ਜਿਹੜੀ ਹੈ ਸ਼ਾਮ ਨੂੰ 6 ਵਜੇ ਇੱਕ 26 ਸਾਲਾ ਚਰਨਜੀਤ ਸਿੰਘ ਨੇ ਚਾਕੂ ਮਾਰ ਕੇ ਉਹਨੂੰ ਔਰਤ ਨੂੰ ਕਤਲ ਕਰ ਦਿੱਤਾ, ਪੁਲਿਸ ਨੇ ਗ੍ਰਿਫਤਾਰ ਕਰ ਲਿਆ ਜੀ। ਸੋ ਕੈਨੇਡਾ ਟਾਇਰ ਦੇ ਕੋਲ, ਕੈਨੇਡੀਅਨ ਟਾਇਰ ਦੇ ਕੋਲ ਇਹ ਘਟਨਾ ਬਾਹਰ ਵਾਪਰੀ ਹੈ ਜੀ। ਇੱਕ ਹੋਰ ਖਬਰ ਪਤਾ ਨਹੀਂ ਇਸੇ ਲੜਕੀ ਦੀ ਹੈ ਕਿ ਹੋਰ ਹੈ, ਭਗਤੇ ਭਾਈ ਦੀ ਲੜਕੀ ਹੈ, ਬਠਿੰਡੇ ਜ਼ਿਲ੍ਹੇ 'ਚ ਹੀ ਗੁਰੂਸਰ ਪਿੰਡ 'ਚ ਵਿਆਹੀ ਹੈ, ਉਹ ਵੀ ਕਹਿੰਦੇ ਮਿਸੀਗਾਸਾ ਬ੍ਰੈਂਪਟਨ ਦੇ ਵਿੱਚ ਰਹਿੰਦੀ ਸੀ, ਉੱਥੇ ਉਹਦਾ ਜਿਹੜਾ ਕਹਿੰਦੇ ਕਤਲ ਹੋਇਆ, ਸੁਸਾਈਡ ਕੀਤੀ ਹੈ, ਕੀ ਹੋਇਆ ਕਿਉਂਕਿ ਦੋਵਾਂ ਮੀਆਂ ਬੀਵੀ ਦੇ ਵਿੱਚ ਆਪਸ 'ਚ ਕਾਫੀ ਤਕਰਾਰ ਦੱਸਿਆ ਜਾਂਦਾ ਸੀ। ਪੜ੍ਹਨ ਗਈ ਸੀ ਕੁੜੀ, ਪੜ੍ਹਨ ਦੇ ਬਾਅਦ ਦੇ ਵਿੱਚ ਉਹਦਾ ਘਰ ਵਾਲਾ ਇੱਕ ਵਾਰੀ ਵਾਪਸ ਵੀ ਆ ਗਿਆ ਸੀ, ਅਤੇ ਫਿਰ ਹੁਣੇ ਥੋੜ੍ਹੇ ਦਿਨ ਹੋ ਗਏ ਵਾਪਸ ਗਿਆ, ਅਤੇ ਜਾਣ ਸਾਰੀ ਜਿਹੜਾ ਇਹ ਕੰਮ ਹੋ ਗਿਆ। ਅਤੇ ਬਹੁਤ ਜੀ ਬੁਰਾ ਹਾਲ, ਕੀ ਕਰੀਏ, ਸਾਡੀ ਇੱਕ ਉੱਪਰ ਗਰੀਬ ਪਰਿਵਾਰ ਦੇ ਸੀ ਜਿਹੜੇ, ਜਮਾਂ ਹੀ ਸਿੱਧੀ ਗੱਲ ਹੈ, ਗਰੀਬ ਪਰਿਵਾਰ ਦੇ ਬੱਚੇ ਉੱਧਰ ਗਏ ਸੀ, ਹੁਣ ਤੁਸੀਂ ਦਿਨਾਂ 'ਚ ਕਰਜ਼ਾ ਚੱਕਿਆ ਹੋਣਾ, ਕਹਿੰਦੇ ਹੋਣੇ ਮੋੜ ਛੇਤੀ ਕਰਜ਼ਾ, ਇਹ ਵੀ ਰੌਲਾ ਬਹੁਤ ਪੈਂਦਾ। ਦੇਖੋ ਮਾਂ ਪਿਓ ਨੇ ਆਪਣੇ ਚੰਗੇ ਭਵਿੱਖ ਲਈ, ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ, ਆਪਣੀ ਜ਼ਮੀਨਾਂ ਤੇ ਜ਼ਮੀਰਾਂ ਵਿੱਚ ਕਦਮ ਭੇਜਿਆ ਚਾਹੀਦਾ, ਤੇ ਇਹ ਆ ਕਿ ਉਹ ਬੱਚੇ ਉੱਥੇ ਜਿਹੜੇ ਆਪਣੀ ਵੀ ਸੇਫਟੀ ਕਰਨ ਤੇ ਦੂਜਿਆਂ ਦੀ ਸੇਫਟੀ ਰੱਖਣ, ਜਿਹੜੇ ਕੰਮ ਕਹੇ ਉਹ ਕੰਮ ਕਰ ਜੀ ਜੀ। ਜਦੋਂ ਸਾਡੇ ਪਿੰਡ ਜਾ ਕੇ ਵੀ ਗਲਤੀਆਂ ਕਰਦੇ ਫਿਰ ਕਿਤੇ ਕਿਤੇ ਕੋਈ ਘਟਨਾ ਵਾਪਰ ਜਾਂਦੀ ਆ, ਜਦੋਂ ਘਟਨਾ ਵਾਪਰ ਜਾਂਦੀ ਆ ਤੇ ਸਿੱਟੇ ਫਿਰ ਵਾਲੇ ਨਿਕਲਦੇ ਨੇ ਜੀ ਜੀ। ਤੇ ਜਾਣ ਤੋਂ ਪਹਿਲਾਂ ਜੀ ਫਿਰ ਦੱਸ ਦਿਓ ਆ ਧਰਮਸੋਤ ਗਿਲਜੀਆਂ, ਅਤੇ ਹੁਣ ਕਹਿੰਦੇ ਇਹਨਾਂ ਤੋਂ ਬਾਅਦ ਕਹਿੰਦੇ ਰਾਣੇ ਕੇ ਪੀ ਦੀ ਵੀ ਕਿਤਾਬਾਂ ਚੱਕਣ ਨੂੰ ਫਿਰਦੀ ਹੈ ਵਿਜੀਲੈਂਸ। ਦੇਖੋ ਅੱਜ ਉਹਨਾਂ ਨੇ ਜਿਹੜੇ ਸੁੰਦਰ ਸ਼ਾਮ ਅਰੋੜਾ ਦੇ ਵਿਜੀਲੈਂਸ ਕੋਲ ਉਹਨਾਂ ਦੀ ਪੁੱਛ ਪੜਤਾਲ ਕੀਤੀ ਹੈ ਕਈ ਘੰਟੇ, ਉਹਨਾਂ ਤੇ ਦੋਸ਼ੀ ਵੀ ਜਿਹੜੀ ਜੇ ਸੀ ਟੀ ਦੀ ਜ਼ਮੀਨ ਸੀ ਤੁਸੀਂ ਉਹ ਕਿਵੇਂ ਵੇਚੀ ਕਿਉਂ ਵੇਚੀ, ਉਹ ਕੰਪਨੀ ਦੀ ਜ਼ਮੀਨ ਸੀ, ਉਹਦੇ ਬਾਰੇ ਪੁੱਛ ਪੜਤਾਲ ਕੀਤੀ ਹੈ, ਜੋ ਉਹਦੇ ਸਿੱਟਾ ਨੀ ਆਇਆ ਕਿ ਮੀਡੀਆ ਨੇ ਉਹਦੇ ਤੇ ਆਪਣੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਅਗਲੀ। ਲੇਕਿਨ ਉਦੋਂ ਬਾਅਦ ਜਿਹੜੇ ਤੇਰਾਣਾ ਕੇ ਪੀ ਸਿੰਘ ਆ, ਕੇ ਪੀ ਸਿੰਘ ਬਾਰੇ ਇਹ ਕਿਹਾ ਜਾਂਦਾ ਸੀ ਵੀ ਇਹ ਭਾਜਪਾ 'ਚ ਸ਼ਾਮਲ ਹੋਣਗੇ, ਇਹਨਾਂ ਨੂੰ ਰਸਤੇ ਦੇ ਵਿੱਚੋਂ ਬਕਾਇਦਾ ਤੌਰ ਤੇ ਅੰਬਿਕਾ ਸੋਨੀ ਨੇ ਫੋਨ ਕਰਕੇ ਮੋੜਿਆ ਵੀ ਤੁਸੀਂ ਇਹ ਕੰਮ ਨਾ ਕਰੋ ਜੀ। ਓਮ ਪ੍ਰਕਾਸ਼ ਸੋਨੀ ਬਾਰੇ ਇਹ ਚਰਚਿਆ ਵੀ ਉਹ ਵੀ ਸ਼ਾਮਲ ਹੋਣਾ ਸੀ ਤੇ ਪ੍ਰਤਾਪ ਸਿੰਘ ਬਾਜਵਾ ਉਹਦੇ ਘਰ ਆ ਕੇ ਬਹਿ ਗਏ ਸੀ ਤੇ ਉਹਨੂੰ ਜਾਣ ਹੀ ਨਹੀਂ ਦਿੱਤਾ ਜੀ, ਉਹਦੇ ਘਰ ਹੀ ਰਹੇ ਸੀ ਵੀ ਨਹੀਂ ਜਾਣਾ ਬਈ ਤੂੰ ਆਪਾਂ ਇੱਥੇ ਹੀ ਸੰਘਰਸ਼ ਕਰਨਾ ਆਪਣਾ। ਹੁਣ ਕੈਪਟਨ ਅਮਰਿੰਦਰ ਸਿੰਘ ਬੂਹੇ ਦੇ ਵਹਿੰਦੇ ਰਹੇ ਵੀ ਜਿਹੜੇ ਬੰਦੇ ਮੈਂ ਕਿਹਾ ਸੀ ਆਏ ਕਿਉਂ ਨੀ ਅਜੇ ਤੱਕ ਜੀ, ਉਹ ਬੰਦੇ ਵਾਪਸ ਮੋੜ ਦਿੱਤੇ ਗਏ ਸੀ। ਜਿਹੜਾ ਹਰਿਆਣਾ ਭਵਨ ਹੈਗਾ ਉਹਦੇ ਵਿੱਚ ਹਰਿਆਣੇ ਦੇ MLA ਨੇ ਘੱਟੋ ਘੱਟ 50 ਕਮਰੇ ਬੁੱਕ ਕੀਤੇ ਸੀ ਉੱਥੇ, ਵੀ ਇੱਥੇ ਜਿਹੜੇ ਆਪਣੇ ਬੰਦੇ ਉਹਦੇ ਠਹਿਰਾਓ ਤੇ ਮੁੜ ਕੇ ਸਾਰਿਆਂ ਨੂੰ ਇਕੱਠਿਆਂ ਨੂੰ ਜੁਆਇਨ ਕਰਾਵਾਂਗੇ। ਹੁਣ KP ਸਿੰਘ ਤੁਹਾਨੂੰ ਪਤਾ ਹੋਇਆ ਸਾਧੂ ਸਿੰਘ ਧਰਮਸੋਧ ਨੂੰ ਫੜਿਆ ਸੀ ਤੜਕੇ 3 ਵਜੇ ਤੇ ਮੁੜ ਕੇ ਬਿਆਨ ਅਗਲੇ ਦਿਨ ਆਇਆ ਸੀ ਮੁੱਖ ਮੰਤਰੀ ਸਾਹਿਬ ਦਾ, ਕਹਿੰਦੇ ਸੀ ਜੀ ਮੈਂ ਇਹਨਾਂ ਨੂੰ ਕਿਹਾ ਵੀ ਰਾਤ ਹੀ ਫੜ ਲਓ ਉਹਨੂੰ, ਸਵੇਰੇ ਕਿਸੇ ਹੋਰ ਪਾਰਟੀ ਨਾਲ ਚੱਲ ਜਾਵੇ ਜੀ।
ਇਹਦਾ ਮਤਲਬ ਜੇ ਬੀਜੇਪੀ ਚਲ ਗਿਆ ਫਿਰ ਤੁਹਾਡੇ ਲਈ ਫੜਨਾ ਔਖਾ ਹੋ ਜਾਂਦਾ। ਹੁਣ ਇਹ ਰਾਣਾ ਕੇਪੀ ਸਿੰਘ ਦੇ ਉੱਤੇ ਇਹ ਨਜਾਇਜ਼ ਮਾਈਨਿੰਗ ਦਾ ਦੋਸ਼ ਲਾ ਕੇ ਉਹਦੇ ਤੇ ਪੜਤਾਲ ਕਰਨੀ ਚਾਹੁੰਦੇ ਜੀ, ਜੇ ਉਹ ਪੜਤਾਲ ਕਰਨੀ ਚਾਹੁੰਦੇ ਤੁਹਾਨੂੰ ਪਤਾ ਹੀ ਹੈ ਫਿਰ ਕੀ ਹੁੰਦਾ, ਵਿਜੀਲੈਂਸ ਦੀ ਪੜਤਾਲ ਕੀ ਹੁੰਦੀ ਹੈ ਜੀ ਜੀ ਬਿਲਕੁਲ। ਹੁਣ ਵਿਜੀਲੈਂਸ ਦੀ ਜੇ ਪੜਤਾਲ ਹੁੰਦੀ ਹੈ ਤੇ ਉਹਨਾਂ ਨੇ ਇਹਨਾਂ ਨੇ ਇੰਨੀ ਗੱਲ ਕੀ ਕਿ ਮੈਨੂੰ ਸਿਆਸੀ ਤੌਰ ਤੇ ਇਹ ਤਿੜ ਕੱਢੀ ਜਾ ਰਹੀ ਹੈ। ਪ੍ਰਤਾਪ ਸਿੰਘ ਬਾਜਵੇ ਨੇ ਬਕਾਇਦਾ ਤੌਰ ਤੇ ਅੱਜ ਚੰਡੀਗੜ੍ਹ ਚ ਆਪਣੇ ਜਿਹੜੇ ਹੈਗੇ ਸੀ MLA ਵਗੈਰਾ ਸਾਰਿਆਂ ਦੀ ਮੀਟਿੰਗ ਕੀਤੀ ਹੈ ਤੇ ਮੀਟਿੰਗ ਦੇ ਵਿੱਚ ਇੱਕ ਮਤਾ ਪਾਸ ਕਰਕੇ ਭੇਜਿਆ ਕਿ ਜਿਹੜੇ ਪ੍ਰਧਾਨ ਨੇ ਸਾਡੇ ਕੌਮੀ ਪ੍ਰਧਾਨ ਉਹ ਰਾਹੁਲ ਗਾਂਧੀ ਨੂੰ ਬਣਾਇਆ ਜਾਵੇ ਜੀ। 9 ਸਟੇਟਾਂ ਪਹਿਲਾਂ ਲਿਖ ਕੇ ਦੇ ਚੁੱਕੀਆਂ, 10ਵੀਂ ਸਟੇਟ ਸਾਡੀ ਇਹ ਸੀ ਜੀ। ਉਸ ਟਾਈਮ ਤੇ ਪੱਤਰਕਾਰਾਂ ਨਾਲ ਦੋਵਾਂ ਨੇ ਗੱਲ ਕਰਦੇ ਆ, ਬਕਾਇਦਾ ਤੌਰ ਤੇ ਸਾਡੇ ਸੁਖਪਾਲ ਸਿੰਘ ਖਹਿਰਾ ਤੇ ਨਾਲ ਸਾਡੇ ਜਿਹੜੇ ਹੈਗੇ ਨੇ ਆਪਣੇ ਆ ਬਾਜਵਾ ਸਾਹਿਬ ਜੀ ਜੀ, ਇਹਨਾਂ ਦੋਵਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਤੁਸੀਂ ਜੇ ਕਿਤੇ ਪੜਤਾਲ ਕਰਾਉਣੀ ਹੈ ਨਾ 5 ਸਾਲ ਸਾਡੇ ਲਾ ਲਓ ਜੀ, ਇਹ 6 ਮਹੀਨੇ ਇਹਨਾਂ ਲਾ ਲਓ ਤੇ CBI ਤੋਂ ਪੜਤਾਲ ਕਰਾ ਦਿਓ ਜੀ, ਸੱਚਾਈ ਸਾਹਮਣੇ ਆ ਜੂ ਕਿ ਨਜਾਇਜ਼ ਮਾਈਨਿੰਗ ਕਿਹਨੇ ਕੀਤੀ ਤੇ ਕਿਹਨੇ ਨਹੀਂ ਕੀਤੀ। ਕਿਹਨੇ ਨਹੀਂ ਕੀਤੀ? ਉਹ ਕਹਿੰਦੇ ਵੀ ਹਾਈ ਕੋਰਟ ਤੋਂ ਰੋਕ ਲੱਗਣ ਦੇ ਬਾਵਜੂਦ ਵੀ ਅੱਜ ਵੀ ਨਜਾਇਜ਼ ਮਾਈਨਿੰਗ ਹੋ ਰਹੀ ਹੈ ਅੱਜ ਵੀ। ਮਾਨਕ ਗੋਇਲ ਤੁਹਾਡੇ ਮਗਰੋਂ ਆਉਣਗੇ ਜੀ, ਜਿਨ੍ਹਾਂ ਨੇ RTI ਨਾਲ ਖੁਲਾਸਾ ਕੀਤਾ ਇੱਕ ਬਹੁਤ ਤਕੜਾ 8,000, ਮੈਂ ਨਹੀਂ ਕਹਿ ਰਿਹਾ ਇਹ ਬਾਜਵਾ ਕਹਿ ਰਿਹਾ, ਬਾਜਵਾ ਕਹਿੰਦਾ ਅੱਜ ਵੀ ਮਾਈਨਿੰਗ ਹੋ ਰਹੀ ਹੈ ਤੇ 8,000 ਸਾਈਕਲਾਂ ਨੂੰ ਰੇਤ ਚਲੀ ਗਿਆ ਤੇ ਜਿਹੜੇ ਮਜ਼ਦੂਰ ਭੁੱਖੇ ਮਰ ਰਹੇ ਆ, ਮਿਸਤਰੀ ਮਰ ਰਹੇ, ਮਾਰਕ ਨੀ ਬਣਾ ਰਿਹਾ ਉਹ ਵੱਖਰੇ। ਇਸ ਕਰਕੇ ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਕਿ ਜੇ ਜਾਂਚ ਕਰਨੀ ਤੇ CBT ਕਰਾਓ, ਮੇਰੀ ਵੀ ਕਰਾ ਲਓ ਤੇ ਇਹਦੀ ਵੀ ਕਰਾ ਲਓ, ਹਰਜੋਤ ਬੈਂਸ ਦੀ ਵੀ ਕਰਾ ਲਓ, ਸਾਰਿਆਂ ਦੀ ਕਰਾਓ। ਔਰ ਹਰਜੋਤ ਬੈਂਸ ਦੇ ਹੱਥ ਖੜੇ ਕਰਤੇ ਸੀ ਕਿ ਜੇਲ੍ਹਾਂ ਦੇ ਵਿੱਚ ਹੀ ਮੇਰੇ ਹੱਥ ਖੜੇ ਜੇ ਤੇ ਇੱਥੇ ਮਾਈਨਿੰਗ ਜੀ ਮੇਰੇ ਹੱਥ ਖੜੇ ਜੇ ਨਹੀਂ ਗੱਲ ਬਣ ਜਿਹੜੀ ਗੱਲ ਚਾਹੁੰਦੇ ਸੀ ਜੀ, ਇਹਦਾ ਮਤਲਬ ਕਿਤਨਾ ਕਿਤੇ ਗੜਬੜ ਹੈਗੀ ਜੀ। ਸੋ ਧੰਨਵਾਦ ਤੁਹਾਡਾ ਪੱਟੀ ਸਾਹਿਬ, ਮਿਹਰਬਾਨੀ, ਸ਼ੁਕਰੀਆ। ਸੋ ਇੱਕ ਜੀ ਤੁਹਾਡੇ ਭਰਾਵਾਂ ਲਈ ਖਾਸ ਸੂਚਨਾ ਮੇਰੇ ਵੱਲੋਂ ਕਿ ਕੁਛ ਮੈਸੇਜਿਸ ਜਿਹੜੇ ਨੇ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਯੂਨੀਵਰਸਿਟੀ ਦੇ ਉੱਤੇ ਇੱਕ ਖਬਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਕਿ 8 ਸਿੱਖ ਸਰਵਿੰਗ ਲਾਈਫ ਟਰਮ ਟੂ ਬੀ ਰਿਲੀਜ਼ਡ ਸੇ MHA ਮਿਨਿਸਟਰੀ ਆਫ ਹੋਮ ਅਫੇਅਰਸ। ਇਹ ਇੰਡੀਅਨ ਐਕਸਪ੍ਰੈਸ ਦੇ ਹਵਾਲੇ ਨਾਲ ਇੱਕ ਸਕਰੀਨਸ਼ਾਟ ਭੇਜਿਆ ਜਾ ਰਿਹਾ, ਮੈਂ ਦੱਸਣਾ ਚਾਹੁੰਦਾ ਕਿ ਇਹ 29 ਸਤੰਬਰ 2019 ਦੀ ਇਹ ਹੈਗਾ ਜੀ। ਸੋ ਕਿਰਪਾ ਕਰਕੇ ਥੋੜ੍ਹਾ ਜਿਹਾ ਇਸ ਖਬਰ ਨੂੰ ਵੱਧ ਐਵੇਂ ਫੋਰਵਰਡ ਨਾ ਕਰੋ। ਸੋ ਜਿਹੜੇ ਵੀਰ ਨੇ ਉਹਨਾਂ ਨੂੰ ਨਹੀਂ ਪਤਾ ਹੁੰਦਾ, ਮੇਰੇ ਕੋਲ ਸੱਜਣਾ ਨੇ ਭੇਜੀ ਇੱਕ ਅਤੇ ਮੈਂ ਨਾਲ ਦੀ ਨਾਲ ਉਹਨਾਂ ਨੂੰ ਕਰੈਕਟ ਕੀਤਾ। ਸੋ ਸਾਡਾ ਫਰਜ਼ ਬਣਦਾ ਕਿ ਤੁਹਾਨੂੰ ਹੋਰ ਵੀ ਕਰੈਕਸ਼ਨਸ ਤੁਸੀਂ ਸਾਨੂੰ ਕਰਦੇ ਰਹੋ ਅਤੇ ਅਸੀਂ ਤੁਹਾਨੂੰ ਦੱਸਦੇ ਰਹੀਏ। ਸੋ ਬ੍ਰੇਕ ਤੋਂ ਬਾਅਦ ਮਾਨਕ ਗੋਇਲ ਅਤੇ ਫਿਰ ਕਿਰਨਜੋਤ ਕੌਰ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ।